हार्बर ब्रिज के उपर असी न्यूजीलैंड शहरों के घूमे हैं। ऑकलैंड के इस हार्बर ब्रिज के उपर मैं नवनीत जी देश प्रदेश लाइव के सारे का स्वागत। अज के इस शो के असी दो हिस्सों के डिवीजन करके थोड़े नाल गल्लां सांझियां करनियां ने। पहला हिस्सा रहेगा डेडिकेटेड पंजाब तो आने वाले विद्यार्थियों लिए न्यूजीलैंड की समस्यावं आ सकदियां ने, जो विद्यार्थी इत्थे पहुँच जाता है उसकी लाइफ के कड़िया दिक्कतां ने, की खुशियां ने, की गमियां ने, उन्होंने किहड़ी गल का ख्याल रखना चाहिए, कॉलेज पॉइंट ऑफ व्यू तो, फीस पॉइंट ऑफ व्यू तो, एग्जामीनेशन तो, परिवार उन्होंने बच्चों किवें कोऑर्डिनेशन करन, असीं मिथ तोड़ांगे। हुण तक की है नवनीत जी कि विद्यार्थी जदों इत्थे आ जांदा उहदे नाल जिहड़ी वाक हुंदी है, टॉक हुंदी है, गल हुंदी है, तोड़ा हुंदा, फेरा हुंदा, उह सारा एक अजीब किस्म दा हुंदा। सो सब तो पहले तुहाडा स्वागत। थैंक यू रणवीर जी, थैंक यू, सत श्रीकाल मेरे वालों सारिआं नूं ऑकलैंड तो, एक बार प्यार भरी सत श्रीकाल जी। कई बार अक्सर गल करते हुंदे आ स्टूडियो च बैठ के कि बाहर नहीं भरोसा वैदर वूमेन वर्क का, मेरा एक मिथ टुट गया न्यूजीलैंड दे विच आके कि इत्थे जिहड़ा हैगा बाहर नहीं भरोसा वैदर वूमेन वर्क का, वर्क जिहड़ा हैगा बहुत भरोसेमंद है न्यूजीलैंड दे विच। तुहाडे मेरे ख्याल 60 विद्यार्थी मैनूं मिले ने। हां, आपां ने मेरे ख्याल जिन्ने विद्यार्थी तकरीबन मिल पाए और जिहड़े नहीं मिल पाए ओह तैयो नहीं मिल पाए कि वर्क ते अपने फोकस कर रहे सीगे। सो रणवीर जी, आपां इत्थे पिछला 15-20 दिन तो देख रहे हां, 10 दिन तो लोगों के कार बाजार किवें चल रहे हैं, मुल्क जिन्ना आपां सोचा सी उस तो उपर है, पर कुछ चीज़ां परिवारों नूं बहुत ध्यान रखनियां पैणियां है। इत्थे बच्चे मुल्क दे शिकार नहीं हो रहे, कॉलेजां दे शिकार नहीं हो रहे, अपनी परिवार दी उम्मीदां दे शिकार हो रहे ने। कई बच्चों मैं पर्सनली मिल के समझा कि जिहड़े पिछे टब्बर बैठा गिफ्ट मंगाउंदा, मैनूं आईपैड भेज दे, मैनूं आईफोन भेज दे, मैनूं वीरे इन्ने डॉलर भेज दे, वह बच्चों कितने ना कितने मार रहा, बाकी उन्होंने सफर बहुत सुखाव है। तो मैं ऑकलैंड तो पहले तो हिंदुस्तान बैठे सारे भैन भरावों आपके रिक्वेस्ट करूंगा, आपके बच्चों पढ़ने लिए भेजिए, उन्होंने पढ़ लें दो, उन्होंने कमाई के साधन बना के ना भेजो। नो डाउट सारे मुंडे रजवा कमा रहे हैं, अपनी जिंदगी बहुत सोहनी इंजॉय कर रहे हैं, चंगियां कारां लेके घूम रहे हैं, सानू भी ऑकलैंड पूरा बच्चों ने कमाया और एक बहुत प्यार निघ बख्शिया। पर फिर भी यह ध्यान रखियो कि यह पढ़ाई की डेस्टिनेशन है, जो सोच असं अब तो 3 साल पहला 4 साल पहले जो मैं रणवीर जी ने पहले बच्चे ने मिलाया, कल जन्मदिन सगा जिन्हें बच्चा मैं पहला न्यूजीलैंड भेजा सी अनुज उहदे भी घर गए। सो एक सफर बहुत सुखावा चल रहा सारा, जी समझने वाली गल है वो यह है कि आप किस तरीके बच्चे नूं राइट कोर्स च भेजदे कि बच्चा परेशान ना हो। बहुत सारिया इमोशनल गल्लां, मिठियां कौड़ियां यादां तुहाडे नाल हार्बर ब्रिज ते सांझियां कर रहे हैं। शुरुआत करते हैं कि जो बच्चा आंदा नवनीत जी इत्थे सब तो पहले जी समस्या होंदी है एयरपोर्ट पिकअप की होंगी है, गो ग्लोबल की, जे मैं इस पक्षों तारीफ करनी चाहवां, मैं तकरीबन 10 दिन असं गुजारे ने इत्थे एयरपोर्ट पिकअप की गल, जां खास तौर पर इस चीज़ की गल कि असी विद्यार्थी जो कमिट करते हैं वह इत्थे वादे खरे होंगे ने, वादे पूरे होंगे ने। विद्यार्थियों को जिहड़ियां दिक्कतां आउंदियां ने वो सब तो वड्डी जिवें नवनीत जी ने कहा कि विद्यार्थी असी घर तो जो फोन करते हैं कि कमाई के पॉइंट ऑफ व्यू तो, गिफ्ट के पॉइंट ऑफ व्यू तो बहुत वड्डा नुकसानदायक है। बच्चों की जिंदगी देखो किहोजी है नवनीत जी, तुसी थोड़ा शेयर करो कि इत्थे आके बच्चा जो आता तो की उहदियां जिहड़ियां प्रॉब्लम्स होंदियां ने। रमीर जी, पहले जो बच्चा आंदा उहनूं कल्चर शॉक मिलता, जो एयरपोर्ट तो उतरदा इमीग्रेशन से जाके पहली बार तो इमीग्रेशन अफसर सामने खड़ा डरदा, पता नहीं मैंने इन्हें की कह लेना, एक गोरा बैठा भारा जिहा मेरे नाल गल कर रहा है, मैनूं पता नहीं की कह दूगा। सो पहली कंडीशनिंग तो निकल के जो उन्होंने एयरपोर्ट कोई लैन ना खड़ा बच्चे देखो तो शुरू होंगी है। सो मेरी हर कंसल्टेंट्स या जे भी भेजते हैं जे भी आते रिक्वेस्ट है अपने आन के प्रबंध लैके चलो, पहला एयरपोर्ट पिकअप वर्गी छोटी जी चीज़ तो सफर शुरू होंगे, उस तो बाद बच्चे का कॉलेज पहुँचना, वो रिहायश होना, वह IRD नंबर लेना, हाँ इनलैंड रेवन्यू डिपार्टमेंट का नंबर है, वह बगैर बंदा काम करना नहीं शुरू कर सकता, होना मैंडेटरी है। इतने न्यूजीलैंड IRD तो इलावा बच्चा जो है काम ही नहीं कर सकता, कैश के उपर करूगा तो 2 नंबर का। हाँ, एक मिथ बहुत वड्डी, कई बच्चे आंदे मैं कोर्स शुरू होने तो 20 दिन पहला भेज दो मैं काम कर लूंगा, भरा मेरा काम IRD नंबर लैन तो बाद मिलना, IRD नंबर कॉलेज रजिस्ट्रेशन डेट तो बाद मिलना, उदो पहलो नहीं मिलना। सो काफी सारे जो झूठे वादे झूठे दावे करके लोगों को भेजा जाता है, उन्होंने चीजों का खमियाजा भुगतते मैं रणवीर जी इतने बच्चे देखे। हाँ जी, नवनीत जी ने जिहड़े कार्ड की गल दसी है, जिस तरह पंजाब दे विच या भारत असीं पैन कार्ड नूं यूज़ करते हैं कि साडा एक सिस्टम हुंदा है, सो सैलरी पॉइंट ऑफ व्यू तो जो भी कोई विद्यार्थी जॉब लगता है उहदे लई कार्ड बनना सब तो पहला जरूरी है, मैंडेटरी हैगा। सो नवनीत जी, जिहड़ा अगला प्रॉब्लम आउंदी है वो हैगी जिहड़े विद्यार्थी इत्थे आ रहे ने, सानूं एक बच्चे ने साडे नाल गल जिहड़ी शेयर कीती सी, जिस तुसीं अपनी एजुकेशन दे विच आ रहे हो उस तरह का छोटा मोटा कोर्स जरूर करके आओ, इत्थे एक्सपीरियंस तो इलावा जॉब मिलनी थोड़ी जी टफ है। रमीर जी, मैं तइयों जे आपां गल करिए गो ग्लोबल दे इतिहास च जाइए, पिछले 3 साल तो असीं नवें नवें कोर्सां दी इजाद क्यों कीती है, आपां इत्थे बिजनेस वाले नाल भी मिलाया बच्चों नाल, तुहानूं उहनां दे काम ते भी लगाए, उहनां दे काम ते तुहानूं कामयाब दिखाए, पर उही सी जिन्हां कोल एक्सपीरियंस सीगा, जिन्हां कोल एक्सपीरियंस की कमी सी उन्हां बच्चों नूं कितने ना कितने नुकसान रहा है। पॉइंट मैं बिल्कुल एग्री करदा, छोटे कोर्सेज या रेलेवेंट जॉब या कोर्सेज ही उहो जिहड़े स्पैशलाइजेशन ने, चाहे आपां कुकरी कीती, चाहे डेयरी कीती, चाहे विल्टीकल्चर कीता, चाहे एक्वाकल्चर के प्रोग्राम कीते, चाहे हॉर्टीकल्चर के लिया, चाहे हुण आपां ट्रेड एंड टूरिज्म के प्रोग्राम लिया रहे हैं, चाहे आपां लॉजिस्टिक्स के लिया रहे हैं, वो सारे जिहड़े स्किल रेडी करते हैं, या
ਤੁਹਾਡੇ ਕੋਲੇ ਕੋਈ ਹੋਵੇ ਟ੍ਰੇਨਿੰਗ ਜਿਹੜੀ ਤੁਸੀਂ ਪਹਿਲਾਂ ਕੀਤੀ ਹੋਵੇ, ਜਿਹੜਾ ਤੁਹਾਡਾ ਕੋਰਸ ਹੈ ਉਹ ਇੰਨਾ ਕੁ ਰਿਲੇਵੈਂਟ ਹੋਵੇ ਮੁਲਕ ਦੇ ਵਾਤਾਵਰਨ ਦੇ ਹਿਸਾਬ ਨਾਲ, ਜੇ ਆਪਾਂ ਉਹਨਾਂ ਦੇ ਸਾਰੀ ਨਜ਼ਰ ਮਾਰੀਏ ਸੇਲਿੰਗ ਕਾਰਨ ਲੋਕ ਘੁੰਮ ਰਹੇ ਹੈ, ਸੋ ਹਰ ਥਾਂ ਦੇ ਖਾਣਾ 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 ਟੂਰਿਜ਼ਮ ਅਤੇ ਇਹ ਚੀਜ਼ਾਂ ਦਾ ਬਹੁਤ ਪ੍ਰਾਈਮਰੀ ਇੰਡਸਟਰੀ ਦਾ ਬਿਜ਼ਨਸ ਹੈ, ਸੋ ਜਾਂ ਕੋਰਸ ਬਹੁਤ ਰੈਲੇਵੈਂਟ ਹੋਵੇ ਜਿਹੜਾ ਇੰਪਲੋਏਬਲ ਕਰੇ, ਜਾਂ ਦੂਜਾ ਤਰੀਕਾ ਇਹੀ ਹੈ ਸਿੰਪਲ ਕਿ ਬੰਦਾ ਕੋਈ ਜਿਹੜੀ ਉੱਥੇ ਐਕਸਪੀਰੀਅੰਸ ਹੈ ਉਹੀ ਲੈ ਕੇ ਪੜ੍ਹਾਈ ਕਰੇ। ਬਿਲਕੁਲ, ਅਗਲੀ ਸਮੱਸਿਆ ਵਿਦਿਆਰਥੀ ਨੂੰ ਆਉਂਦੀ ਹੈ ਲੈਂਗੁਏਜ ਦੀ। ਵਿਦਿਆਰਥੀ ਅਕਸਰ ਸਾਨੂੰ ਇੱਥੇ ਆ ਕੇ ਸ਼ਿਕਾਇਤ ਕਰਦੇ ਸੀ ਕਿ ਬਹੁਤ ਸਾਰੇ ਏਜੰਟ ਕੰਸਲਟੈਂਟਸ ਵੱਲੋਂ 5.5 ਬੈਂਡ ਆਏ, ਫਾਈਲ 'ਚ ਐਪਲੀਕੇਸ਼ਨ ਲਾਈ, ਵੀਜ਼ਾ ਆ ਗਿਆ। ਇਹ ਕਦੇ ਵੀ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ ਕਿ ਉੱਥੇ ਤੁਹਾਨੂੰ ਜਿਹੜੀ ਹੈਗੀ ਆ ਪੂਰਨ ਤੌਰ 'ਤੇ ਅੰਗਰੇਜ਼ੀ ਬੋਲਣੀ ਪੈਣੀ ਹੈ। ਇੱਥੇ ਆ ਕੇ ਦਿੱਕਤ ਆਉਂਦੀ ਹੈ ਬਹੁਤ ਸਾਰੇ ਵਿਦਿਆਰਥੀ ਨੂੰ, ਬਟ ਇਹ ਵੀ ਖੁਸ਼ੀ ਹੋਈ ਹੈ ਨਾਲ ਨਾਲ ਕਿ ਸਾਡੇ ਐਸੇ ਪੰਜਾਬੀ ਭਰਾ ਮਿਲੇ ਨੇ ਬਿਲਕੁਲ ਗੂੜ ਠੇਠ ਜਿਹੜੇ ਪੰਜਾਬੀ ਨੇ, ਪਿੰਡਾਂ ਦੇ ਵਿੱਚੋਂ ਨੇ, ਐਡੀ ਸੋਹਣੀ ਲੈਂਗੁਏਜ ਇੰਗਲਿਸ਼ ਬੋਲ ਰਹੇ ਨੇ ਕਿ ਕਮਾਲ ਦਾ ਦਿਲ ਖੁਸ਼ ਹੋਇਆ, ਕਮਾਲ ਦਾ ਐਕਸੈਂਟ ਬਣ ਚੁੱਕਿਆ ਉਹਨਾਂ ਦਾ। ਪਰ ਇੱਥੇ ਆ ਕੇ ਵਿਚਾਰੇ ਨੇ ਜਿਹੜੇ 2-3 ਮਹੀਨੇ ਧੱਕੇ ਖਾਏ ਨੇ, ਉਹਨਾਂ ਲਈ ਅਸੀਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਇਹ ਮੈਸੇਜ ਦੇਵਾਂਗੇ ਮਾਂ ਪਿਓ ਨੂੰ ਕਿ ਜੇ ਤੁਹਾਡੇ ਬੱਚੇ ਦਾ ਵੀਜ਼ਾ ਲੱਗ ਵੀ ਜਾਂਦਾ ਏਜੰਟ ਤੁਹਾਨੂੰ ਇਹ ਵੀ ਕਹਿੰਦਾ ਕਿ ਕੋਈ ਗੱਲ ਨਹੀਂ 5.5 ਬੈਂਡ ਨਾਲ ਵੀਜ਼ਾ ਆ ਜਾਣਾ, ਤਾਂ ਵੀ ਉਹਦੀ ਟ੍ਰੇਨਿੰਗ ਜਿਹੜੀ ਹੈ ਜ਼ਰੂਰ ਲਓ। ਸਟੂਡੀਓ 'ਚ ਬਹਿ ਕੇ ਕਈ ਵਾਰੀ ਗੱਲ ਕੀਤੀ ਕਿ ਅੰਗਰੇਜ਼ੀ ਨੂੰ ਆਈਲੈਟਸ ਦੇ ਬੈਂਡ ਤੋਂ ਅੱਗੇ ਸਮਝੋ, ਆਪਣੀ ਜਿਹੜੀ ਜ਼ਿੰਦਗੀ ਹੈ ਉਹਦਾ ਇੱਕ ਮਾਧਿਅਮ ਸਮਝੋ ਕਿ ਜਿਹੜੀ ਇੰਗਲਿਸ਼ ਲੈਂਗੁਏਜ ਹੈ ਉਹ ਤੁਹਾਡਾ ਮਾਧਿਅਮ ਹੈ, ਉਹ ਨਾ ਸਿਰਫ ਕਿ ਇੱਕ ਘੁੰਮਣ ਫਿਰਨ ਲਈ ਜਾਂ ਇੱਕ ਆਈਲੈਟਸ ਦਾ ਪੇਪਰ ਜਿਹੜਾ ਤੁਸੀਂ ਕਰਕੇ ਤੇ ਕੰਮ ਵਾਲਿਆ। ਘੁੰਮਣ ਫਿਰਨ ਵਾਲੀ ਅੰਗਰੇਜ਼ੀ ਹੋਰ ਹੁੰਦੀ ਸੀ, ਪਰ ਆਪਾਂ ਇੱਥੇ ਹੁਣ ਰਹਿ ਕੇ ਅੰਗਰੇਜ਼ਾਂ 'ਚ ਕੰਮ ਕਰਨਾ, ਆਪਣੀ ਅੰਗਰੇਜ਼ੀ ਦਾ ਲੈਵਲ ਬਹੁਤ ਡਿਫਰੈਂਟ ਚਾਹੀਦਾ। ਅੱਜ ਵੀ ਮੈਨੂੰ ਅੰਗਰੇਜ਼ਾਂ ਦਾ ਕੰਮ ਕਰਦੇ ਸਦੀਆਂ ਬੀਤ ਗਈਆਂ, ਕੋਈ ਨਾ ਕੋਈ ਵਰਡ 'ਤੇ ਮੈਂ ਵੀ ਸਟਰਗਲ ਕਰ ਜਾਂਦਾ, ਮੈਂ ਕਹਿੰਦਾ ਹੋਇਆ ਸ਼ਰਮਾਉਂਗਾ ਨਹੀਂ ਕਿਸੇ ਨਾ ਕਿਸੇ ਵਰਡ 'ਤੇ ਮੈਂ ਵੀ ਸਟਰਗਲ ਕਰ ਜਾਂਦਾ। ਸੋ ਕੋਸ਼ਿਸ਼ ਇਹੀ ਰੱਖੋ ਕਿ ਲੈਂਗੁਏਜ ਕੋਰਸ ਨੂੰ ਸਿੰਸੀਅਰਿਟੀ ਬਣਾ ਕੇ ਰੱਖੋ, ਅੰਗਰੇਜ਼ੀ ਹੀ ਤੁਹਾਨੂੰ ਲੰਬੀ ਮੰਜ਼ਿਲ ਪਾ ਪਵਾਏਗੀ, ਨਹੀਂ ਤਾਂ ਉਹ ਮੰਜ਼ਿਲ ਤੁਹਾਨੂੰ ਨਹੀਂ ਹਾਸਲ। ਬਹੁਤੀ ਗਿਣਤੀ ਸਾਡੀ ਪੰਜਾਬੀਆਂ ਦੀ, ਪੰਜਾਬੀ ਬੱਚਿਆਂ ਦੀ ਜਿਹੜੇ ਕੁੱਕਰੀ 'ਚ ਹੋਸਪਿਟੈਲਿਟੀ ਦੇ ਵਿੱਚ ਆਏ ਨੇ, ਇੱਥੇ ਆ ਕੇ ਜਿਹੜੀ ਜੋਬ ਕਰ ਰਹੇ ਨੇ, ਹੋਟਲਸ ਰੈਸਟੋਰੈਂਟ ਦੇ ਵਿੱਚ ਕਰ ਰਹੇ ਨੇ, ਕਲੱਬਸ ਨੇ ਜਿਹੜੇ ਬਹੁਤ ਵੱਡੇ ਤਾਦਾਦ ਦੇ ਵਿੱਚ ਨੇ, ਪਰ ਪੰਜਾਬੀ ਬੱਚੇ ਥੋੜ੍ਹਾ ਜਿਹਾ ਉਹਨਾਂ ਤੋਂ ਦੂਰ ਨੇ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਆਪਣੀ ਭਵਿੱਖ ਪ੍ਰਤੀ ਇੰਨੇ ਕੁ ਚਿੰਤਤ ਨੇ, ਸਰ ਮੇਰਾ ਕੋਰਸ ਕਦੋਂ ਖਤਮ ਹੋਣਾ ਹੈ, ਮੇਰਾ ਵਰਕ ਪਰਮਿਟ ਜਿਹੜਾ ਕਿਵੇਂ ਲੱਗਣਾ ਹੈਗਾ, ਮੈਂ ਪੀ ਆਰ ਕਿਵੇਂ ਲੈਣੀ ਹੈ, ਮੇਰੇ ਪੁਆਇੰਟ ਕਿਵੇਂ ਪੂਰੇ ਹੋਣਗੇ। ਹੈਰਾਨੀ ਹੋਈ ਹੈ ਕਿ ਜਿਹੜਾ ਬੱਚਾ ਕਦੇ ਸਵਾਲ ਹੀ ਨਹੀਂ ਪੁੱਛਦਾ ਪੰਜਾਬ 'ਚ, ਅਸੀਂ ਦੇਸ਼ ਪ੍ਰਦੇਸ਼ ਲਾਈਵ 'ਚ ਅਕਸਰ ਕਹਿੰਦੇ ਹੁੰਦੇ ਸੀ ਅਵੇਅਰ ਹੋ, ਉੱਥੇ ਅਵੇਅਰ ਨਹੀਂ ਹੁੰਦੇ, ਇੱਥੇ ਆ ਕੇ ਇੰਨੇ ਕੁ ਅਵੇਅਰ ਨੇ। ਪਰ ਰਣਵੀਰ ਜੀ ਮੈਨੂੰ ਡਰ ਇਹ ਹੈ ਕਿ ਅੱਬ ਕਿਆ ਹੋ ਗਿਆ, ਜਦ ਚਿੜੀਆ ਚੁੱਗੀ ਖੇਤ ਵਾਲੀ ਗੱਲ ਨਾ ਹੋ ਜਾਵੇ, ਜਿਹੜੇ ਬੱਚੇ ਗਲਤ ਕੋਰਸਾਂ 'ਚ ਇੱਥੇ ਆ ਗਏ ਵਿਚਾਰੇ ਉਹ ਅਵੇਅਰ ਨਹੀਂ ਹੋ ਰਹੇ। ਪਰ ਜੇ ਹੁਣ ਤੁਸੀਂ ਕੱਲ੍ਹ ਦੀ ਸ਼ਾਮ ਯਾਦ ਕਰੋ, ਮੇਰੇ ਕੱਲ੍ਹ ਸ਼ਾਮ ਦੀ ਰੋਟੀ ਮੇਰੀ ਜ਼ਿੰਦਗੀ ਦੀ ਬਹੁਤ ਸਵਾਦ ਰੋਟੀ ਜੋ ਸੀ ਕਿ ਬਹੁਤ ਵਧੀਆ, ਅੱਜ ਤੋਂ 1.5 ਸਾਲ ਪਹਿਲਾਂ ਭੇਜਿਆ ਬੱਚਾ, 2 ਸਾਲ ਪਹਿਲਾਂ ਭੇਜਿਆ, ਉਹਨੇ ਆਪਣੇ ਹੱਥੋਂ ਬਣਾ ਕੇ ਖਵਾਈ ਤੇ ਕਹਿੰਦਾ ਭਾਜੀ ਮੇਰੀ ਪੀ ਆਰ ਨਹੀਂ ਹੋ ਸਕਦੀ। ਮੈਂ ਕਿਹਾ ਕਿਉਂ? ਕਹਿੰਦਾ ਭਾਜੀ ਮੇਰੀ ਉਮਰ 20 ਸਾਲ ਤੋਂ ਥੱਲੇ, ਨੌਕਰੀ ਮੇਰੇ ਕੋਲ ਸ਼ੈਫ ਦੀ ਹਾਲੇ ਵੀ ਹੈ, ਸੋ 21 ਸਾਲ ਦੀ ਉਹਦੀ ਪੀ ਆਰ ਹੋਣੀ। ਸੋ ਕਾਫੀ ਉਸ ਪਾਸੇ ਸੁਖਾਵਾਂ ਰਿਹਾ, ਕੱਲ ਉੱਥੇ ਹੀ ਆਉਂਦੀ ਰਣਵੀਰ ਜੀ ਕਿ ਜੇ ਆਪਾਂ ਰਾਈਟ ਵੇ ਦੇ ਵਿੱਚ ਆਏ ਹਾਂ, ਆਪਾਂ ਬੱਚੇ ਸੜਕਾਂ 'ਚ ਦੁਖੀ ਵੀ ਦੇਖੇ, ਆਪਾਂ ਬੱਚੇ ਉਹ ਵੀ ਦੇਖੇ ਜਿਹਨੂੰ 4-4 ਸਾਲ ਹੋ ਗਏ ਪੜ੍ਹਾਈ ਐਕਸਟੈਂਡ ਕਰੀ ਜਾਂਦੇ, ਭਾਜੀ ਮੈਂ ਫਲਾਣੇ ਕੋਰਸ 'ਚ ਆ, ਫਿਰ ਫਲਾਣਾ ਕੀਤਾ, ਫਿਰ ਫਲਾਣਾ ਕੀਤਾ, ਫਿਰ ਫਲਾਣਾ ਕੀਤਾ। ਸੋ ਕੁੱਲ ਮਿਲਾ ਕੇ ਹਰ ਤਰ੍ਹਾਂ ਦੇ ਬੰਦੇ ਮਿਲੇ ਨੇ, ਅਵੇਅਰਨੈਸ ਜਿਹੜੀ ਉਹ ਟਾਈਮ ਸਿਰ ਲੈ ਲਓ ਤਾਂ ਬਹੁਤ ਬਿਹਤਰ ਨੇ। ਮੁੜ ਕੇ ਆ ਕੇ ਆਪਾਂ ਕਹਿੰਦੇ ਵੇਲੇ ਦੀ ਨਵਾਜ਼, ਕਵੇਲੇ ਦੀ ਟੱਕਰ ਵਾਲੀ ਗੱਲ ਹੋਣੀ ਹੈ ਕਿ ਬਾਅਦ ਵਿੱਚ ਆਪਾਂ ਤਰਸਾਉਂਦੇ ਲਵਾਂਗੇ ਹੋ ਕੀ ਰਿਹਾ। ਸੋ ਪੰਜਾਬ ਤੋਂ ਆਉਣ ਵਾਲੇ ਵਿਦਿਆਰਥੀਆਂ ਲਈ ਜਿਹੜੀਆਂ ਪਹਿਲਾਂ ਉਤਰਨ ਤੋਂ ਲੈ ਕੇ IRD ਨੰਬਰ ਲੈ ਕੇ ਆਪਣੀ ਸਟੱਡੀ ਕੰਪਲੀਟ ਕਰਕੇ ਜੋਬ ਲੱਭਣ ਤੱਕ ਇੱਥੇ ਪੰਜਾਬੀ ਦੀ ਕਾਫੀ ਜ਼ਿਆਦਾ ਜਿਹੜੀ ਹੈ ਸਪੋਰਟ ਵੀ ਕਰ ਰਿਹਾ, ਬੜੀ ਖੁਸ਼ੀ ਵਾਲੀ ਗੱਲ ਹੋਈ ਹੈ। ਇੱਕ ਹੋਰ ਜਿਹੜੀ ਚੀਜ਼ ਸਾਡੇ ਸਾਹਮਣੇ ਦੇਖਣ ਨੂੰ ਮਿਲੀ ਹੈ ਕਿ ਮੋਸਟਲੀ ਜਿਹੜੇ ਰੈਸਟੋਰੈਂਟਸ ਨੇ ਉਹਨਾਂ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਕੰਮ ਕਰਦੇ ਨੇ, ਅਤੇ ਉਹਨਾਂ ਦੇ ਵਿੱਚ ਖਾਸ ਤੌਰ 'ਤੇ ਅੰਦਰ ਜਿਹੜਾ ਪੰਜਾਬੀ ਮਿਊਜ਼ਿਕ ਵੱਜ ਰਿਹਾ ਹੁੰਦਾ ਹੈ, ਡਿਸਕੋ ਦੇ ਵਿੱਚ, ਬਾਰ 'ਚ, ਰੈਸਟੋਰੈਂਟ 'ਚ, ਭਾਵੇਂ ਜਿਹੜਾ ਇੰਗਲਿਸ਼ ਸੌਂਗ ਚੱਲ ਰਹੇ ਹੁੰਦੇ ਨੇ, ਪਰ ਪੰਜਾਬੀਆਂ ਦਾ ਮਾਹੌਲ ਇੱਕ ਵੱਖਰਾ ਹੀ ਬਣਾਇਆ ਹੋਇਆ। ਹਾਸੇ ਵਾਲੀ ਗੱਲ ਹੈ, ਉੱਥੇ ਤੁਸੀਂ ਜਦੋਂ ਆਪਾਂ ਡੈਰੀ ਫਾਰਮ 'ਤੇ ਗਏ ਤਾਂ ਡੈਰੀ ਫਾਰਮ 'ਤੇ ਨਾ ਗਊਆਂ ਨੂੰ ਮਿਊਜ਼ਿਕ ਲਾਇਆ ਹੁੰਦਾ ਜਦੋਂ ਦੁੱਧ ਕੱਢਦੇ ਆ, ਉਹ ਸਾਡਿਆਂ ਨੇ ਉੱਥੇ ਵੀ ਅੰਗਰੇਜ਼ੀ ਥਾਂ ਪੰਜਾਬੀ ਲਾਏ ਹੋਏ ਆ। ਕਹਿੰਦੇ ਜੀ ਹੁਣ ਸਮੇਂ ਦੂਰ ਨਹੀਂ, ਥੋੜ੍ਹੀ ਸੜਕਾਂ 'ਤੇ ਵੀ ਲਵਾ ਦਾਂਗੇ, ਰੇਡੀਓ ਵੱਜਦੇ ਆ ਸ਼ਹਿਰ 'ਚ, ਔਕਲੈਂਡ 'ਚ ਕਾਰ 'ਚ ਬਹਿ ਜਾਓ, 3-4 ਦਾ ਰੇਡੀਓ ਵੱਜਦੇ ਆ, ਸੈਟਰਡੇ ਸ਼ਾਮੀ ਇੱਕ ਪਾਸੇ ਗੋਰਿਆਂ ਦੇ ਵੱਜਦੇ, ਇੱਕ ਪਾਸੇ ਸਾਡੇ ਵੱਜਦੇ ਆ, ਆਪਣੇ ਗਾਣੇ ਵੱਜਦੇ ਹੁੰਦੇ, ਪੂਰੀ ਚੜ੍ਹਾਈ ਹੈ, ਪੂਰਾ ਚੜ੍ਹਤ ਇਸ ਮੁਲਕ ਦੇ ਵਿੱਚ, ਪਰ ਉਹਨਾਂ ਦੀ ਜਿਹੜੇ ਸਹੀ ਤਰੀਕਿਆਂ ਨਾਲ ਸਹੀ ਰਸਤੇ ਚੱਲ ਰਹੇ ਆ। ਸਮਝਣ ਜੀ, ਜਿਸ ਤਰ੍ਹਾਂ ਬੱਚਿਆਂ ਨੇ ਕਾਫੀ ਬੜੀ ਖੂਬਸੂਰਤੀ ਦੇ ਨਾਲ ਦੱਸਿਆ ਕਿ ਪੰਜਾਬ ਤੋਂ ਜਦੋਂ ਏਜੰਟ ਭੇਜਦਾ ਜਾਂ ਮਾਂ ਪਿਓ, ਦੋ ਚੀਜ਼ਾਂ ਦੀ ਸੋਚ ਬੜੀ ਹੁੰਦੀ ਹੈ। ਮਾਂ ਪਿਓ ਹੁੰਦਾ ਕਿ ਫੀਸ ਦੇ ਕੇ ਭੇਜਤੀ, ਠੀਕ ਹੈ ਬੱਚਾ ਹੁਣ ਕਮਾ ਕੇ ਆਪ ਹੀ ਜਿਹੜੇ ਖਾਣੇ ਨੇ, ਅਤੇ ਓਵਨ ਇੱਥੋਂ ਵੀ ਉਮੀਦ ਰੱਖੀ ਜਾਂਦੀ ਕਿ ਸਾਨੂੰ ਵੀ ਭੇਜੋ। ਏਜੰਟ ਕਹਿੰਦਾ ਜੀ ਤੈਨੂੰ ਪੈਸਿਆਂ ਦੀ ਲੋੜ ਹੈ, ਸਿਰਫ ਤੁਹਾਡੀ ਫੀਸ ਚਲੀ ਗਈ ਹੈ, FTS ਚਲੀ ਗਈ ਹੈ, ਬਟ ਦੋ ਚੀਜ਼ਾਂ ਜਿਹੜੀਆਂ ਬੱਚਿਆਂ ਨੇ ਦੱਸੀਆਂ ਨੇ ਕਿ ਕਿਸੇ ਵੀ ਕਾਰਨ ਬਸ ਬੱਚੇ ਦੀ ਕੋਈ ਪ੍ਰੋਬਲਮ ਆਉਂਦੀ ਹੈ, ਉਹਦਾ ਪੇਪਰ ਫੇਲ ਹੁੰਦਾ, $2000 ਜਿਹੜਾ ਪ੍ਰਤੀ
ਉਹ ਗੂੰਗੇ ਦੀ ਭਾਸ਼ਾ ਮਾਂ ਸਮਝ ਜਾਂਦੀ ਵੀ ਇਹਨੇ ਕਿੱਥੇ ਘਬਰਾਉਣਾ ਹੈ, ਮੁੜ ਕੇ $2,000 $2,500 $3,000 ਚੱਪੀ ਲੈਣੀ, ਨਿਆਣਾ ਮਰਤਾ ਕਿਆ ਨਾ ਕਰਤਾ ਵਾਲੀ ਕਹਾਣੀ ਹੈ ਵੀ ਕਿਆ ਕਰੂਗਾ ਉਹ ਫਸ ਗਿਆ ਗਰੀਬ ਆਦਮੀ। ਸੋ ਐਕਸਪਲੋਇਟੇਸ਼ਨ ਦਾ ਦੌਰ ਇਸ ਰਾਮ ਰਾਜ ਦੇ ਮੁਲਕ ਦੇ ਵਿੱਚ ਵੀ ਆਪਣੇ ਨੇ ਕਈ ਲੋਕਾਂ ਨੇ ਸ਼ੁਰੂ ਕਰ ਲਿਆ। ਸੋ ਇਸ ਚੀਜ਼ ਦਾ ਇੱਕ ਖਾਮਿਆਜ਼ਾ ਸਸਤੇ ਕਾਲਜਾਂ ਦਾ ਘਟੀਆ ਕੋਰਸ ਵਾਲੇ ਬੱਚੇ ਆਹ ਕੋਸਟ ਪੇ ਕਰਦੇ ਨੇ ਆ ਕੇ। ਜਿਹੜਾ ਦੂਜਾ ਪੁਆਇੰਟ ਵਿਦਿਆਰਥੀ ਨੇ ਉਠਾਇਆ ਕਿ ਇੱਥੇ ਆ ਕੇ ਜਿਹੜੀ ਸਭ ਤੋਂ ਵੱਡਾ ਟੈਕਨੀਕਲ ਪੁਆਇੰਟ ਹੈ ਕਿ ਵਿਦਿਆਰਥੀ ਉਹ ਚੀਜ਼ਾਂ ਵਿੱਚ ਕੋਸਟ ਨਹੀਂ ਕਰਕੇ ਆਉਂਦਾ, ਸ਼ਾਇਦ ਮਾਂ ਪਿਓ ਨੂੰ ਵੀ ਸੁਣ ਕੇ ਹੈਰਾਨੀ ਹੋਊਗੀ, ਬੱਚਿਆਂ ਨੂੰ ਵੀ, ਆਪਣੇ ਕਾਰ ਦੇ ਪੈਸੇ ਜ਼ਰੂਰ ਲੈ ਕੇ ਆਓ। ਕਾਰ ਅਸੀਂ ਇੱਕ ਸ਼ੋਅ 'ਚ ਪਹਿਲਾਂ ਵੀ ਬੋਲੀ ਸੀ ਕਿਉਂਕਿ ਵਿਦਿਆਰਥੀ ਨੇ ਜਦੋਂ ਜੋਬ ਮੰਗਣ ਜਾਣਾ, ਜੋਬ ਲੱਭਣ ਜਾਣਾ ਤਾਂ ਕਾਰ ਬੜੀ ਮੈਂਡੇਟਰੀ ਆ। ਹੋ ਸਕਦਾ ਖੁਸ਼ਕਿਸਮਤੀ ਨਾਲ ਕਿਸੇ ਦੀ ਜੋਬ ਨੇੜੇ ਲੱਗ ਜਾਏ, ਬਟ ਜ਼ਰੂਰੀ ਹੈ। ਰਮੀਰ ਜੀ, ਉਹੀ ਮੈਂ ਅੱਜ ਗੱਲ ਕਰ ਰਿਹਾ, ਸਭ ਨੂੰ ਮੈਂ ਦੱਸਿਆ ਮੇਰੇ ਵੱਡੇ ਬ੍ਰਦਰ ਔਕਲੈਂਡ ਹੀ ਰਹੇ ਆ, ਮੈਂ ਉਹਨਾਂ ਦੇ ਸ਼ਹਿਰ 'ਚ ਅੱਜ ਘੁੰਮ ਰਿਹਾ। ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਵੀ ਜਾਂ ਤਾਂ ਕੰਮ ਜਿਹੜਾ ਜਮਾਂ ਹੀ ਘਰ ਹੈ ਕੰਮ ਦੇ ਕੋਲ ਲੈ ਲਓ, ਨਹੀਂ ਤਾਂ ਜੇ ਤੁਹਾਡੇ ਕੋਲ ਕਾਰ ਨਹੀਂ ਤੁਸੀਂ ਬੇਕਾਰ ਹੋ। ਬੇਕਾਰ ਪੰਜਾਬੀ ਵਾਲੇ ਵੀ ਊਂ ਵੀ ਬੇਕਾਰ ਹੋ, ਉਹਦਾ ਕਾਰਨ ਹੈ। ਅੱਛਾ, ਔਰ ਕਾਰ ਕਿੰਨੀ ਹੁੰਦੀ ਹੈ? $4,000 ਦੀ। $4,000 ਦੀ ਗੱਲ ਕਰ ਲਓ, 2-2.5 ਲੱਖ ਦੀ ਕਾਰ ਹੈ। ਇੰਨੀ ਕੁ ਇੱਥੇ ਚੰਗੀ ਕਾਰ $2,000 $2,500 ਤੋਂ ਕਾਰ ਸ਼ੁਰੂ ਹੋ ਜਾਂਦੀ ਹੈ। ਸਾਡੇ ਮੁੰਡੇ ਵੀ ਮਿਲੇ ਜਿਹਨੇ BMW ਵੀ ਰੱਖੀਆਂ ਆਪਣੇ ਸਟੂਡੈਂਟਾਂ ਨੇ, ਅਤੇ ਦੂਜੇ ਵੀ ਮਿਲੇ। ਸੋ ਕੁੱਲ ਮਿਲਾ ਕੇ ਜਿਹੜੀ ਸਾਰੀ ਸੈਟਿੰਗ ਦੀ ਗੱਲ ਆਉਂਦੀ, ਉਹ ਤੁਹਾਡੇ ਕੰਸਲਟੈਂਟ ਦਾ ਇੱਕ ਬਹੁਤ ਵੱਡਾ ਰੋਲ ਪਲੇ ਕਰਦਾ। ਨਹੀਂ ਕਿ ਮੈਂ ਇਕੱਲਾ ਚੰਗਾ ਕੰਸਲਟੈਂਟ ਹਾਂ, ਤੁਹਾਡੀ ਗਲੀ 'ਚ ਵੀ ਚੰਗਾ ਕੰਸਲਟੈਂਟ ਹੋ ਸਕਦਾ, ਜਾਂ ਇਕੱਲੇ ਮੇਰੇ ਮੁੰਡੇ ਨਹੀਂ ਖੁਸ਼ ਹੈਗੇ, ਬਾਕੀਆਂ ਦੇ ਵੀ ਕਈਆਂ ਦੇ ਖੁਸ਼ ਹੋਣੇ ਆ। ਬਟ ਸਵਾਲ ਇਹ ਹੈ ਕਿ ਰਾਈਟ ਸਿਲੈਕਸ਼ਨ ਜਿਹੜੀ ਰਣਵੀਰ ਜੀ ਆਪਾਂ ਬਾਰ ਬਾਰ ਇੱਕ ਵਰਡ ਕਰਦੇ ਸੀ, ਮੇਰਾ ਖਿਆਲ ਉਹਦਾ ਐਮਫੈਸਿਸ ਮੈਨੂੰ ਹੋਰ ਜ਼ਿਆਦਾ ਅੱਜ ਕਰਨਾ ਪੈ ਰਿਹਾ ਇੱਥੇ ਆ ਕੇ। ਅੱਛਾ ਨਵਨੀ ਜੀ, ਹੁਣ ਥੋੜ੍ਹਾ ਜਿਹਾ ਮੈਂ ਪੁੱਛਣਾ ਚਾਹੂੰਗਾ ਕਿ ਜਿਹੜੇ ਵਿਦਿਆਰਥੀ ਇੱਥੇ ਆਉਂਦੇ ਨੇ ਕਿਸ ਤਰ੍ਹਾਂ ਦੇ ਖਰਚੇ ਨਾਲ ਲੈ ਕੇ ਆਉਣ? ਫੀਸ ਤਾਂ ਹੋ ਗਈ ਹੈ, FTS ਹੋ ਗਈ ਹੈ, ਕਾਰ ਦਾ ਖਰਚਾ ਹੋ ਗਿਆ। ਹੋ ਸਕਦਾ ਇਹ ਵੀ ਸੋਚ ਕੇ ਆਵੇ ਕਿ ਕਿਸੇ ਕਾਰਨ 3 ਮਹੀਨੇ ਸੈਟਿੰਗ ਨਾ ਆਵੇ ਕੰਮ ਦੀ। ਨਿਊਜ਼ੀਲੈਂਡ 'ਚ ਕੰਮ ਦੀ ਕਮੀ ਨੇ ਇਸ ਚੀਜ਼ ਨਾਲ, ਮੈਂ ਕਾਫੀ ਵੱਡੇ ਪੱਧਰ 'ਤੇ ਸਹਿਮਤ ਹਾਂ, ਬਟ ਕੋਰਸ 'ਤੇ ਡਿਪੈਂਡ ਕਰਦਾ। ਇੱਥੇ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਨਵਨੀ ਜੀ ਕਿ ਕਿਹੜੇ ਕਾਲਜ ਦੇ ਵਿੱਚ ਬੱਚਾ ਹੈ, ਕਿਸ ਕਾਲਜ ਦੇ ਬੱਚੇ ਨੂੰ ਕੰਮ ਮਿਲਦਾ। ਜ਼ਰੂਰੀ ਨਹੀਂ ਕਿ ਹਰ ਤਰ੍ਹਾਂ ਦੇ ਬੱਚੇ ਨੂੰ। ਇੱਥੇ ਕਾਲਜ ਬਹੁਤ ਵੱਡੇ ਨੇ, ਖਾਸ ਤੌਰ 'ਤੇ ਮੈਂ ਗੂਗਲੋਬਲ ਦਾ ਇੱਕ ਵਾਰੀ ਫਿਰ ਥੈਂਕਸ ਕਰਨਾ ਚਾਹੂੰਗਾ ਜਿਨ੍ਹਾਂ ਵੀ ਅਸੀਂ ਕਾਲਜ ਦੇ ਵਿੱਚ ਗਏ ਨੇ, ਯੂਨੀਵਰਸਿਟੀਆਂ ਜਿਹੜੇ ਕਾਲਜਸ ਨੇ, ਬਹੁਤ ਮਜ਼ਾ ਆਉਂਦਾ ਦੇਖ ਕੇ। ਬੱਚੇ ਬਹੁਤ ਸੈਟਿਸਫਾਈਡ ਨੇ, ਬਸ ਫਿਰ ਵੀ ਕਈ ਵਿਦਿਆਰਥੀ ਜ਼ਰੂਰੀ ਨਹੀਂ ਕਿ ਚੰਗੇ ਕੰਸਲਟੈਂਟ ਦੇ ਥਰੂ ਆਉਣ, ਚੰਗੇ ਕਾਲਜ ਦੇ ਵਿੱਚ ਆਉਣ। ਉਹਨਾਂ ਲਈ ਕੀ ਹੈ ਜਿਹੜਾ ਉੱਥੋਂ ਲੈ ਕੇ ਆਉਣਾ ਮੈਂਡੇਟਰੀ? ਪਹਿਲਾਂ ਤਾਂ FTS ਨਾਲ ਤੁਹਾਡੀ ਜ਼ਿੰਦਗੀ ਦਾ ਸਫ਼ਰ ਬਹੁਤ ਸਖਾਲਾ ਹੋ ਗਿਆ ਕਿ ਤੁਹਾਡੇ ਕੋਲ ਪੈਸੇ ਹੈ। ਜਿਹੜੀ ਰਣਵੀਰ ਜੀ ਨੇ ਗੱਲ ਕਹੀ, ਉੱਥੋਂ ਨਾਲ ਕੀ ਲੈ ਕੇ ਆਓ? ਨਾਲ ਇੱਕ ਤਜਰਬਾ ਲੈ ਕੇ ਆਓ, ਨਾਲ ਇੱਕ ਹੌਸਲਾ ਲੈ ਕੇ ਆਓ, 4 ਪੈਸੇ ਕਾਰ ਜੋਗੇ ਜ਼ਰੂਰ ਲੈ ਕੇ ਆਓ। ਅਤੇ ਇਹ ਭਰੋਸਾ ਰੱਖ ਕੇ ਆਉਣਾ ਕਿ FTS ਦੇ ਪੈਸੇ ਘਰੇ ਨਹੀਂ ਭੇਜਣੇ, ਆਪ ਵਰਤਣੇ ਆ। ਕੋਈ ਇੰਨੀਆਂ ਕਮਾਈਆਂ ਦੇ ਡਾਕੇ ਨਹੀਂ ਮਿਚਣੇ ਇੱਥੇ। ਜਿਹੜੀ ਦੂਜੀ ਰਣਵੀਰ ਜੀ ਨੇ ਗੱਲ ਕਹੀ ਕਿ ਕਿਹੜੇ ਕਾਲਜ 'ਚ ਆ ਰਹੇ ਹੋ, ਉਹ ਬਹੁਤ ਵੱਡੇ ਪੱਧਰ 'ਤੇ ਮੈਟਰ ਕਰੇਗਾ, ਤੁਹਾਨੂੰ ਨੌਕਰੀ ਕਿਹੜੀ ਮਿਲਣੀ, ਕਿੱਦਾਂ ਦੀ ਮਿਲਣੀ, ਕਿੱਦਾਂ ਦੀ ਨਹੀਂ ਮਿਲਣੀ। ਸੋ ਜਿਹਨੂੰ ਕਹਿੰਦੇ ਜੇ ਜ਼ਿੰਦਗੀ ਜੈ ਜੈਕਾਰ ਕਰਨੀ ਹੈ ਤਾਂ ਤਿਆਰੀ ਪੂਰੀ ਕਰਕੇ ਆਉਣੀ ਪੈਣੀ ਹੈ। ਕਾਲਜਾਂ ਦੀ ਰਣਵੀਰ ਜੀ ਨੇ ਗੱਲ ਚੱਕੀ, ਜੇ ਆਪਾਂ ਮੈਂ ਚਾਹੇ ਮੈਂ ਔਕਲੈਂਡ ਦੇ ਕਾਲਜ ਦੀ ਗੱਲ ਕਰਦਾ, ਚਾਹੇ ਮੈਂ ਰੋਟੋਰੂਆ ਦੀ ਗੱਲ ਕਰਦਾ, ਚਾਹੇ ਮੈਂ ਕ੍ਰਾਈਸਟਚਰਚ ਦੀ ਕਰਦਾ, ਚਾਹੇ ਮੈਂ ਨੈਲਸਨ ਦੀ ਕਰਦਾ। ਰਣਵੀਰ ਜੀ, ਨੈਲਸਨ ਦਾ ਪੁਆਇੰਟ ਆ ਗਿਆ, ਜਿੱਥੇ ਆਪਾਂ ਖੜੇ ਹਾਂ ਸੀਨਿਕ ਸਪੂਟ 'ਤੇ, ਇਹ ਨੈਲਸਨ ਸਾਹਮਣੇ ਰਸ਼ ਹੈ। ਉਹ ਇੱਕ ਇਹੋ ਜਿਹਾ ਮੁਲਕ ਹੈ ਜਿਹਦੀ ਟੋਟਲ ਆਬਾਦੀ 50 ਲੱਖ ਹੈ, 50,000 ਹੈ, ਪਰ 20 ਲੱਖ ਸੈਲਾਨੀ ਉਹ ਸ਼ਹਿਰ 'ਚ ਆਉਂਦਾ ਨੈਲਸਨ ਦੇ ਵਿੱਚ। ਕਾਰ ਦੀ ਗੱਲ ਕਰ ਲਈ, ਜਿੱਥੇ ਘੁੰਮ ਕੇ ਵੀ ਆਏ ਹਾਂ, ਵਿਦਿਆਰਥੀਆਂ ਦਾ ਸਿਸਟਮ ਵੀ ਦੇਖਿਆ। ਪਹਿਲਾ ਹੈਗਾ ਸਭ ਤੋਂ ਵੱਡਾ ਜਿੱਥੇ ਅਸੀਂ ਖੜੇ ਹਾਂ, ਹਾਰਬਰ ਬ੍ਰਿਜ ਦੇ ਨੇੜੇ, ਔਕਲੈਂਡ ਦਾ ਹਾਰਟ ਜਿਹਨੂੰ ਕਿਹਾ ਜਾਂਦਾ ਨਿਊਜ਼ੀਲੈਂਡ ਦਾ। 15 ਲੱਖ ਦੀ ਆਬਾਦੀ ਇੱਥੇ ਹੀ ਵੱਸਦੀ ਹੈ, ਨਾ ਕੋਈ ਦਿਨ ਦੇ ਵਿੱਚ ਸਾਨੂੰ ਇੱਥੇ ਕੁੱਤਾ ਦਿਖਦਾ, ਨਾ ਹੀ ਮੱਛਰ ਤੇ, ਨਾ ਹੀ ਕੋਈ ਲਾਲ ਬੱਤੀ ਵਾਲੀ ਕਾਰ। ਸਭ ਤੋਂ ਖੁਸ਼ੀ ਵਾਲੀ ਰਣਵੀਰ ਜੀ ਨੇ ਮੈਨੂੰ ਇੱਕੋ ਹੀ ਗੱਲ ਪੁੱਛੀ, ਇੱਥੇ ਕਹਿੰਦੇ ਪੁਲਿਸ ਵਾਲੇ ਨਹੀਂ ਦਿਖਦੇ, ਲਾਲ ਬੱਤੀ ਵਾਲੀ ਕਾਰਾਂ ਨਹੀਂ, ਔਰ ਇੱਕ ਮਨਿਸਟਰ ਵਾਲੀਆਂ। ਸੋ ਇੱਥੇ ਨਾ ਕੋਈ ਲਾਲ ਬੱਤੀ ਵਾਲੀ ਕਾਰ, ਨਾ ਲੀਲੀ ਬੱਤੀ ਵਾਲੀ ਕਾਰ, ਸਾਰੇ ਸੜਕ ਤੇ ਬਰਾਬਰ ਤੁਰੇ ਜਾਂਦੇ ਆ। ਕੁੱਤਿਆਂ ਦੀ ਗੱਲ ਤਾਂ ਅਸੀਂ ਹੱਸਦੇ ਹੁੰਦੇ, ਕੁੱਤੇ ਵੀ ਏਦਾਂ ਤਮੀਜ਼ ਦਾ ਜਾਂਦੇ ਨੂੰ ਭੌਂਕਦੇ ਨਹੀਂ। ਜੇ ਤੁਹਾਨੂੰ ਉਹਦੇ ਕੁੱਤਾ ਵੱਢ ਜੇ $10,000 ਇਨਾਮ ਮਿਲਦਾ, ਇਸ ਮੁਲਕ 'ਚ ਕੁੱਤਾ ਵੱਢ ਜਾਵੇ, ਕੁੱਤਾ ਤੁਹਾਨੂੰ ਵੱਢ ਜਾਵੇ, ਸੱਪ ਮਿਲ ਜਾਵੇ ਤਾਂ $10,000 ਦਾ ਇਨਾਮ ਹੈ। ਸੋ ਕੁਦਰਤ ਦੀ ਇਹੋ ਜਿਹੀ ਮਿਹਰਬਾਨੀ, $10,000 ਤੁਹਾਨੂੰ ਮਿਲਣੇ ਨਹੀਂ ਹੈਗੇ। ਸੋ ਉਹਦੀ ਉਮੀਦ ਤਾਂ ਰੱਖਿਓ ਕਿ ਅਮੀਰੀ ਕਰ ਲੈਣੀ ਹੈ ਆਪਾਂ। ਅੱਛਾ ਨਵਨੀ ਜੀ, ਹੁਣ ਸ਼ੁਰੂਆਤ ਕਰਦੇ, ਜਿਵੇਂ ਆਪਾਂ ਗੱਲ ਕੀਤੀ ਕਿ ਔਕਲੈਂਡ ਸ਼ਹਿਰ ਹੋ ਗਿਆ, ਕ੍ਰਾਈਸਟ ਚਰਚ ਹੋ ਗਿਆ, ਨੈਲਸਨ ਹੋ ਗਿਆ, ਰੋਟੋਰੂ ਹੋ ਗਿਆ, 4 ਸ਼ਹਿਰਾਂ 'ਚ ਗਏ, ਵਿਲਿੰਗਟਨ ਹੋ ਗਿਆ, ਜਿੱਥੇ ਸਰ ਤੁਸੀਂ ਬੱਚੇ ਜ਼ਿਆਦਾ ਭੇਜਦੇ ਹੋ ਚੰਗੇ ਕਾਲਜਸ ਨੇ, ਔਕਲੈਂਡ ਦੀ ਕੀ ਤਰਾਸਦੀ ਹੈ, ਕੀ ਔਕੜਾਂ ਸਰ? ਰਮੇਸ਼ ਜੀ, ਔਕਲੈਂਡ ਦੀ ਤਰਾਸਦੀ ਹੈ ਵੀ ਪੰਜਾਬ 'ਚੋਂ ਹਰ ਏਜੰਟ ਹਰ ਬੱਚੇ ਨੂੰ ਚੱਕ ਕੇ ਭੇੜ ਬੱਕਰੀ ਵਾਂਗੂ ਧੱਕ ਦਿੰਦਾ। ਉਹ ਮੁੜ ਕੇ ਮੁੰਡਾ ਆ ਕੇ ਕੁਈਨ ਸਟਰੀਟ 'ਤੇ ਲੈਂਡ ਕਰਦਾ, ਜਾਂ ਜਾ ਕੇ ਮਾਨਕੌਰ ਜਾਂ ਪਾਪਾ ਟੋਏ ਰਹੂ, ਜਾਂ ਚਾਰ ਪਾਸਿਆਂ ਜਿੱਥੇ ਆਪਣੇ 4 ਇੰਡੀਅਨਸ ਆ ਉੱਥੇ ਜਾ ਕੇ ਰਹਿ ਲੂਗਾ। ਕੁਈਨ ਸਟਰੀਟ 'ਤੇ ਬੱਚਿਆਂ ਨੂੰ ਕਾਲਜ ਇਹੋ ਜਿਹੇ ਭੇਜਣ ਦੇ, ਕਮਰੇ 2 ਹੁੰਦੇ ਆ, 3 ਪੈਂਟਰੀ ਹੁੰਦੀ, 4 ਬਾਥਰੂਮ ਕਿੱਥੇ ਬਾਹਰਲੇ ਪਾਸੇ ਆ ਜੀ ਜਾਏ ਉਹ। ਸੋ ਇਹੋ ਜਿਹੇ ਕਾਲਜਾਂ 'ਚ ਭੇਜ ਕੇ ਬੱਚਿਆਂ ਨੂੰ ਔਕਲੈਂਡ ਹੱਕਤਾ ਗਿਆ। ਔਕਲੈਂਡ ਦੇ ਵਿੱਚ ਜੇ ਤੁਸੀਂ ਐਕਸਪੀਰੀਅੰਸਡ ਹੋ ਤਾਂ ਬਿਜ਼ਨਸ ਦੇ ਪ੍ਰੋਗਰਾਮ 'ਚ ਆਓ, ਜੇ ਨਹੀਂ ਤਾਂ ਹਸਪੀਟੈਲਿਟੀ ਕੁੱਕਰੀ ਵਰਗੇ ਪ੍ਰੋਗਰਾਮ 'ਚ ਆਓ, 3 ਪ੍ਰੋਗਰਾਮ ਦਾ ਇੱਥੇ ਕੋਈ ਫਾਇਦਾ ਨਹੀਂ। ਜਾਂ ਤੁਸੀਂ ਫਿਰ ਬਹੁਤ ਚੰਗੇ ਹੋ ਤਾਂ ਮਾਨਕੌਰ ਔਕਲੈਂਡ ਦੇ ਵਿੱਚ
ਕਿਉਂਕਿ ਉੱਥੇ ਘੱਟ ਜਾਂਦੇ ਨੇ ਬੱਚੇ ਕੀ ਕਾਰਨ ਰਵੀ ਜੀ ਏਜੰਟ ਭੇਜਦੇ ਨਹੀਂ ਕਮਿਸ਼ਨ ਘੱਟ ਹੈ ਕਾਲਜ ਘੱਟ ਹੈ ਪੜ੍ਹਾਈ ਕਰਨੀ ਪੈਂਦੀ ਹੈ ਕਲਾਸਾਂ ਲਾਉਣੀਆਂ ਪੈਂਦੀਆਂ ਲੰਡਰਗਿਰੀ ਨਹੀਂ ਹੁੰਦੀ ਜ਼ਿੰਦਗੀ ਨੂੰ ਸੀਰੀਅਸ ਲੈਣਾ ਪੈਂਦਾ ਜਿਹੜਾ ਹੁਣੇ ਦੇਖਿਆ ਜਾਂ ਹਾਰਬਰ ਬ੍ਰਿਜ ਅਸੀਂ ਦੇਖ ਰਹੇ ਹਾਂ ਬਿਲਕੁਲ ਉੱਥੇ ਬੜੀਆਂ ਬੜੀਆਂ ਬਿਲਡਿੰਗਾਂ ਬੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਸਕਾਈ ਟਾਵਰ ਦੇ ਆਪਾਂ ਚੱਲ ਜਾਈਏ ਉੱਪਰ ਟਿਕਟ ਖਰਚ ਕੇ ਸਭ ਤੋਂ ਪਹਿਲਾਂ ਆਪਣਾ ਸਟੂਡੈਂਟ ਦੀ ਇੰਟਰੋਡਕਸ਼ਨ ਸਕਾਈ ਟਾਵਰ ਤੇ ਹੁੰਦੀ ਮੇਰੇ ਖਿਆਲ ਆਪਣੇ ਪਿੱਛੇ ਹੀ ਸਕਾਈ ਟਾਵਰ ਨਜ਼ਰ ਆ ਰਿਹਾ ਹੋਣਾ ਕਿਤੇ ਨਾ ਕਿਤੇ ਦਿਖਾ ਰਹੇ ਹਾਂ ਬਿਲਕੁਲ ਕੈਮਰਾ ਸਾਡਾ ਜਿਹੜਾ ਸਕਾਈ ਟਾਵਰ ਤੇ ਇਸ ਵਕਤ ਪੂਰਨ ਤੌਰ ਤੇ ਇਸ ਚੀਜ਼ ਨੂੰ ਇਸ ਟਾਵਰ ਨੂੰ ਦੇਖਣ ਲਈ ਹਾਰਬਰ ਬ੍ਰਿਜ ਦੇਖਣ ਲਈ ਨਿਊਜ਼ੀਲੈਂਡ ਦੀ ਖੂਬਸੂਰਤੀ ਦੇਖਣ ਲਈ ਬੱਚਿਆਂ ਕੋਲ ਪਹਿਲਾਂ ਤਾਂ ਟਾਈਮ ਹੀ ਨਹੀਂ ਹੁੰਦਾ ਸੋ ਏਜੰਟ ਕਈ ਵਾਰੀ ਭਰਮ ਭੁਲੇਖੇ ਪਾਉਂਦਾ ਬੱਚੇ ਨੂੰ ਇੱਕੋ ਚੀਜ਼ ਦਾ ਐਮਫਾਸਿਸ ਕਰੇ ਕਿ ਆਪਣੀ ਪੜ੍ਹਾਈ ਪੂਰੀ ਕਰੇ ਇੱਥੇ ਜੰਨਤ ਹੈ ਇੱਥੇ ਸਵਰਗ ਹੈ ਪਰ ਉਹਨਾਂ ਲਈ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੈ ਜਿਨ੍ਹਾਂ ਕੋਲ ਆਪਣੀ ਫੀਸ ਪੇ ਕਰਨ ਦੀ ਕਪੈਸਿਟੀ ਹੈ ਜਿਨ੍ਹਾਂ ਨੇ ਆਪਣੀ ਪੜ੍ਹਾਈ ਪੂਰੀ ਕਰਕੇ PR ਲੈਣ ਦੀ ਹਿੰਮਤ ਰੱਖੀ ਹੈ ਸੋ ਕੈਨੇਡਾ ਤੋਂ ਵੀ ਬਿਨਾਂ ਸਾਨੂੰ ਬੱਚੇ ਇੱਥੇ ਮਿਲੇ ਨੇ ਪੜ੍ਹ ਰਹੇ ਨੇ ਈਵਨ USA ਦੇ ਬੱਚੇ ਪੜ੍ਹ ਰਹੇ ਨੇ ਆਸਟ੍ਰੇਲੀਆ ਦੇ ਪੜ੍ਹ ਰਹੇ ਨੇ ਤੁਹਾਨੂੰ ਯਾਦ ਹੋਵੇ ਕੱਲ ਸ਼ੇਰਬਾਜ ਆਪਣੇ ਨਾਲ ਸੀਗਾ ਮੈਂ ਕਿਹਾ ਤੂੰ ਖੁਸ਼ ਹੈ ਤੇਰੀ ਸਿਸਟਰ ਖੁਸ਼ ਹੈ ਕਹਿੰਦਾ ਮੈਂ ਜ਼ਿਆਦਾ ਖੁਸ਼ ਹਾਂ ਮੌਸਮ ਚੰਗਾ ਮੁਲਕ ਚੰਗਾ ਲੋਕੀ ਬਹੁਤ ਪਿਆਰੇ ਨੇ ਆਪਣੇ ਤੋਂ ਜ਼ਿਆਦਾ ਠੰਡ ਦਾ ਮਹੀਨਾ ਸਭ ਤੋਂ ਠੰਡ ਦਾ ਮਹੀਨਾ ਆਪਾਂ ਨੂੰ ਇੱਕ ਸੱਜਣ ਪਿਆਰੇ ਮਿਲਿਓ ਅੱਜ ਹੀ ਗੱਲ ਦੱਸ ਰਹੇ ਸੀ ਕਿੱਥੇ ਰਾਮ ਰਾਜ ਸੀ ਅੱਜ ਤੋਂ ਪਹਿਲਾਂ ਵੀ ਸਬਜ਼ੀ ਵਾਲਾ ਵੀ ਰੇੜੀ ਤੇ ਸਬਜ਼ੀ ਰੱਖ ਜਾਂਦਾ ਸੀ ਨਾਲੇ ਝੋਨਾ ਰੱਖ ਜਾਂਦਾ ਸੀ ਵੀ ਸਮਾਨ ਖਰੀਦ ਕੇ ਪੈਸਾ ਪਾ ਦਿਓ ਲੋਕ ਸਮਾਨ ਖਰੀਦ ਕੇ ਆਪਣੇ ਆਪ ਜਿਹੜਾ ਹੈਗਾ ਗੱਲੇ ਦੇ ਵਿੱਚ ਜਾਂ ਝੋਲੇ 'ਚ ਪੈਸੇ ਨੋ ਡਾਊਟ ਰਮੀ ਜੀ ਗਰਾਵਟ ਇੱਥੇ ਵੀ ਆਈ ਹੈ ਇੱਥੇ ਵੀ ਲੁੱਟ ਖੋ ਸ਼ੁਰੂ ਹੋਈ ਹੈ ਬਹੁਤ ਖੂਬਸੂਰਤ ਮੇਰਾ ਖਿਆਲ ਹਿੰਦੁਸਤਾਨ ਨਾਲ ਅੱਜ ਵੀ ਕੰਪੇਅਰ ਕਰੀਏ ਉਹ ਮੈਂ ਹਮੇਸ਼ਾ ਕਹਿੰਦਾ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਪਰ ਇਹ ਜੰਨਤ ਹੈ ਇਹ ਜੰਨਤ ਹੈ ਹੁਣ ਮੌਸਮ ਦਾ ਵੀ ਮੇਰਾ ਖਿਆਲ ਆਪਾਂ ਨਜ਼ਾਰਾ ਦਰਸ਼ਕਾਂ ਨੂੰ ਹੁਣੇ ਦਿਖਾ ਦਾਂਗੇ ਅਸੀਂ 5 ਮਿੰਟ ਪਹਿਲਾਂ ਬਾਰਿਸ਼ ਚ ਸ਼ੂਟਿੰਗ ਕਰ ਰਹੇ ਸੀ ਠੰਡ ਦੇ ਵਿੱਚ ਪਏ ਆ ਮੇਰਾ ਖਿਆਲ ਸੂਰਜ ਦੇਵਤਾ ਦਰਸ਼ਨ ਦੇਣ ਨੂੰ ਤਿਆਰ ਹੋ ਗਿਆ ਸੋ ਇੱਥੇ ਇਹੋ ਜੀ ਲਾਈਫ ਹੈ ਚੇਂਜਿੰਗ ਹੈ ਅੱਜ ਐਤਵਾਰ ਦਾ ਦਿਹਾੜਾ ਤੁਸੀਂ ਸਮੁੰਦਰ 'ਚ ਦੇਖੋ ਲੋਕਾਂ ਨੂੰ ਕਿਵੇਂ ਦੁਨੀਆ ਕਿਸ਼ਤੀਆਂ ਲਾ ਕੇ ਘੁੰਮ ਰਹੀ ਹੈ ਜਿਵੇਂ ਵਾਕ ਕਰ ਰਹੇ ਹੁੰਦੇ ਹੈ ਸੋ ਇੱਕ ਬਹੁਤ ਸੋਹਣਾ ਕੰਟਰੀ ਮੈਂ ਜਦੋਂ ਨੈਲਸਨ ਗਿਆ ਰਣਵੀਰ ਜੀ ਮੈਂ ਨੈਲਸਨ ਐਕਸਪੀਰੀਅੰਸ ਸ਼ੇਅਰ ਕਰ ਰਿਹਾ ਸੀ ਨੈਲਸਨ ਸ਼ਾਲੇ ਗੁਰਦੁਆਰਾ ਤੱਕ ਨਹੀਂ ਹੈਗਾ ਸੋ ਇੰਨੀ ਘੱਟ ਵਾਦੀ ਹੈ ਜਿੰਨੇ ਮੁੰਡੇ ਉੱਥੇ ਸੀਗੇ ਮੈਂ ਕਿਹਾ ਤੁਹਾਨੂੰ ਕੋਈ ਰੇਸਿਜ਼ਮ ਫੇਸ ਕਰਨਾ ਪਿਆ ਤੁਹਾਨੂੰ ਕੋਈ ਕਸ਼ਟ ਕਰਨਾ ਪਿਆ ਉਹ ਰਣਵੀਰ ਜੀ ਮੈਨੂੰ ਲੇਟ ਜੁਆਇਨ ਕੀਤੇ ਸੋ ਆਪਾਂ ਨੈਲਸਨ ਪਹੁੰਚ ਨਹੀਂ ਪਾਏ ਉੱਥੇ ਬੰਦਿਆਂ ਨੇ ਕਿਹਾ ਭਾਜੀ ਕੋਈ ਰੇਸਿਜ਼ਮ ਨਾਮ ਦੀ ਚੀਜ਼ ਨਹੀਂ ਸਾਨੂੰ ਬਲਕਿ ਚੰਗਾ ਟ੍ਰੀਟਮੈਂਟ ਮਿਲਿਆ ਰਣਵੀਰ ਜੀ ਯਕੀਨ ਮੰਨਿਓ ਮੈਨੂੰ ਕਈ ਥਾਵਾਂ ਤੇ ਗੋਰੇ ਗੋਰੀਆਂ ਨੇ ਰੋਕ ਲਿਆ ਮੈਨੂੰ ਹੱਸੇ ਕਹਿੰਦੇ ਸਾਨੂੰ ਟਰਬਨ ਟਾਈ ਕਰਕੇ ਦਿਖਾ ਦੇਗਾ ਇੱਕ ਉੱਥੇ ਲੋਕਲ ਮੌਰੀ ਸੀਗਾ ਜਿਹੜਾ ਮੇਰਾ ਉੱਥੇ ਹੱਟ ਦਾ ਇੰਚਾਰਜ ਸੀ ਕਹਿੰਦਾ ਮੈਨੂੰ ਬੰਨੀ ਸਿਖਾ ਦੇ ਮੈਂ ਵੀ ਬੰਨਿਆ ਕਰੂੰਗਾ ਸੋ ਇੱਕ ਉਹ ਵਾਰਮ ਲੋਕ ਨੇ ਹਾਲੇ ਵੀ ਛੋਟੇ ਤੋਂ ਛੋਟੇ ਸ਼ਹਿਰ 'ਚ ਕੰਮ ਹੈ ਰੋਟੋਰੂਆ ਔਕਲੈਂਡ ਕਰ ਲਿਆ ਕ੍ਰਾਈਸਟ ਚਰਚ ਕਰ ਲਿਆ ਹੁਣ ਅਸੀਂ ਗੱਲ ਕਰਦੇ ਹਾਂ ਕਿ ਉਸ ਖੂਬਸੂਰਤ ਸਪੋਟ ਤੇ ਜਿੱਥੇ ਬਹੁਤ ਵੱਡੇ ਪੱਧਰ ਤੇ ਸੈਲਾਨੀ ਜਾਂਦੇ ਨੇ ਦੇਖਣ ਅਸੀਂ ਵੀ 2 ਰਾਤਾਂ ਉੱਥੇ ਗੁਜ਼ਾਰ ਕੇ ਆਏ ਹਾਂ ਬੱਚਿਆਂ ਨੂੰ ਮਿਲੇ ਹਾਂ ਤਕਰੀਬਨ ਅਸੀਂ ਤੁਹਾਡੇ ਨਾਲ ਇੱਕ ਐਕਸਪੀਰੀਅੰਸ ਸ਼ੇਅਰ ਕਰੀਏ 100 ਬੱਚੇ ਨੂੰ ਅਸੀਂ ਮਿਲੇ 50 ਦੀ ਬਾਈਟਸ ਤੁਹਾਡੇ ਨਾਲ ਸਾਂਝੀ ਕਰਾਵਾਂਗੇ ਤੁਹਾਡੀਆਂ ਧੀਆਂ ਭੈਣਾਂ ਪੁੱਤਰ ਦੋਸਤ ਮਿੱਤਰ ਤੁਹਾਡੇ ਜਿਹੜੇ ਇੱਥੇ ਨਿਊਜ਼ੀਲੈਂਡ 'ਚ ਬੈਠੇ ਨੇ ਉਹਨਾਂ ਦੀ ਜ਼ੁਬਾਨ 'ਚੋਂ ਹਰ ਸ਼ੋਅ ਦੇ ਵਿੱਚ ਅਸੀਂ ਗੱਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਜਿਹੜਾ ਇੱਕ ਖਾਸ ਤੌਰ 'ਤੇ ਉਹ ਸ਼ਹਿਰ ਹੈ ਰੋਟੋਰੂਆ ਉਹ ਇੱਕ ਟੂਰਿਸਟ ਹੱਬ ਹੈ ਉੱਥੇ ਮੇਰਾ ਖਿਆਲ ਜਿਹੜਾ ਹੈਗਾ ਇੱਕ ਡੇਅਰੀ ਦਾ ਕੋਰਸ ਜਾਂ ਟੂਰਿਜ਼ਮ ਦੇ ਜਿਹੜੇ ਕੋਰਸਸ ਨੇ ਬਹੁਤ ਵੱਡੇ ਪੱਧਰ ਤੇ ਕੰਮ ਕਰਦੇ ਡੇਅਰੀ ਦਾ ਪ੍ਰੋਗਰਾਮ ਬਹੁਤ ਵੱਡਾ ਉੱਥੇ ਬਿਜ਼ਨਸ ਦੇ ਪ੍ਰੋਗਰਾਮ ਬਹੁਤ ਵੱਡੇ ਉੱਥੇ ਵੁੱਡ ਮੈਨੂਫੈਕਚਰਿੰਗ ਦਾ ਪ੍ਰੋਗਰਾਮ ਜਿਹੜਾ ਆਪਾਂ ਕੀਤਾ ਰੋਟੋਰੂਆ ਦੀ ਖਾਸੀਅਤ ਦੱਸਦਾ ਲਾਰਜੈਸਟ ਮੈਨ ਮੇਡ ਜੰਗਲ ਇਨਸਾਨ ਨੇ ਲਾਇਆ ਜੰਗਲ ਆ ਜਿਹੜਾ ਤੁਸੀਂ ਕੈਮਰੇ ਤੇ ਜੰਗਲ ਦੇਖ ਰਹੇ ਹੋ ਇਹ ਇਨਸਾਨ ਨੇ ਬਣਾਇਆ ਹੈ ਨਹੀਂ ਸੀਗਾ ਸੋ ਇੰਨਾ ਕੁ ਟਿੰਬਰ ਦਾ ਕੰਮ ਹੈ ਵੁੱਡ ਉਹ ਮੈਨੂੰ ਦੱਸ ਰਿਹਾ ਸੀ ਵੀ ਡੇਅਰੀ ਤੇ ਵੁੱਡ ਮੈਨੂਫੈਕਚਰਿੰਗ ਦੋ ਇਹੋ ਜਿਹੇ ਕੋਰਸ ਨੇ ਜੋ ਅੱਜ ਬੰਦ ਹੋ ਜਾਣ ਬੰਦੇ ਬੰਦ ਹੋ ਜਾਣੋ ਚਾਉਣੇ ਮੁਲਕ ਨੂੰ ਤਰਾਲਾ ਲੱਗ ਜੂਗਾ ਅਗਲੇ 10 ਸਾਲ 'ਚ ਲੱਕੜ ਦੀ ਪੈਦਾਇਸ਼ 2 ਗੁਣਾ ਹੋਣੀ ਉਹਨੇ ਵੇਚਣੀ ਵੇਚੇ ਨੂੰ ਲਈ ਹੋਈ ਕੰਮ ਹੀ 3 ਨੇ ਸੇ ਤੁਹਾਨੂੰ ਦੱਸ ਦੇ ਕਿ ਸਭ ਤੋਂ ਵੱਡਾ ਟੂਰਿਜ਼ਮ ਤੇ ਲੱਕੜ ਦਾ ਕੰਮ ਹੈਗਾ ਲੱਕੜ ਬਹੁਤ ਵੱਡੇ ਪੱਧਰ ਤੇ ਉਗਾਈ ਜਾਂਦੀ ਹੈ ਉਹਨੂੰ ਤਿਆਰ ਕਰਕੇ ਸਮਾਨ ਵਿਦੇਸ਼ਾਂ 'ਚ ਭੇਜਿਆ ਜਾ ਰਿਹਾ ਈਵਨ ਪੈਨਸਲ ਲਈ ਜਿਹੜੀ ਪੈਨ ਵੁੱਡ ਹੈਗੀ ਹੈ ਇੰਡੀਆ 'ਚ ਵੀ ਆਉਣੀ ਸ਼ੁਰੂ ਹੋ ਗਈ ਹੈ ਲੱਕੜ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਟੂਰਿਜ਼ਮ ਹੈਗਾ ਟੂਰਿਜ਼ਮ ਤੋਂ ਇਲਾਵਾ ਜਿਹੜਾ ਇੱਥੇ ਖਾਸ ਤੌਰ ਤੇ ਹੈਗਾ ਜਿਹੜੀ ਇੱਕ ਬਹੁਤ ਵੱਡੇ ਪੱਧਰ ਦੀ ਤਦਾਦ ਹੈਗੀ ਹੈ ਐਜੂਕੇਸ਼ਨ ਬਹੁਤ ਪ੍ਰਮੋਟ ਹੋ ਰਹੀ ਹੈ ਇੰਟਰਨੈਸ਼ਨਲ ਜਿਹਦੇ ਵਿੱਚ ਪੰਜਾਬੀ ਬਹੁਤ ਵੱਡਾ ਕੰਟਰੀਬਿਊਸ਼ਨਸ ਕਰ ਰਹੇ ਨੇ ਬਹੁਤ ਖੁਸ਼ੀ ਹੁੰਦੀ ਹੈ ਹਰ ਹੋਟਲ ਦੀ ਰਿਸੈਪਸ਼ਨ ਤੇ ਡਿਸ਼ਵਾਸ਼ਰ 'ਚ ਜਾਂ ਸਾਡੇ ਜਿਹੜੇ ਕੁੱਕ ਨੇ ਸ਼ੈਫ ਨੇ ਟੈਕਸੀ ਡਰਾਈਵਰਸ ਨੇ ਪੰਜਾਬੀ ਬੱਚੇ ਬਹੁਤ ਮਿਲੇ ਨੇ ਕਮਾਲ ਦੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸਕਾਈ ਸਿਟੀ ਉੱਪਰ ਕੈਮਰਾ ਲਾ ਜਾਣਾ ਲਾਉਣੀ ਸਕਾਈ ਸਿਟੀ ਦੇ ਬਾਰ ਟੈਂਡਿੰਗ ਤੇ ਵੀ ਆਪਣੇ ਇੰਡੀਅਨ ਮੁੰਡੇ ਹੁੰਦੇ ਨੇ ਆ ਸਕਾਈ ਸਿਟੀ ਆਪਾਂ ਨੂੰ ਕੈਮਰਾ ਨਹੀਂ ਲਾਉਡ ਆਪਾਂ ਗਏ ਹਾਂ ਪਰ ਉੱਥੇ ਵੀ ਆਪਣੇ ਇੰਡੀਅਨ ਮੁੰਡੇ ਨੇ ਇੰਡੀਅਨ ਦੀ ਪੂਰੀ ਚੜ੍ਹਤ ਹੈ ਇੱਥੇ ਪੂਰੀ ਚੜ੍ਹਤ ਜਿਵੇਂ ਕਹਿੰਦੇ ਜਿਸ ਮੁੰਡੇ ਰੇਡੀਓ ਸਟੇਸ਼ਨ ਤੱਕ ਆਪਣੇ ਨੇ ਪ੍ਰੋਗਰਾਮ ਚੱਲਦੇ ਆ ਸਭ ਕੁਝ ਚੱਲਦਾ ਪ੍ਰੋਗਰਾਮ ਤੜਾ ਤੜ ਵੱਜਦੇ ਨੇ ਇੱਥੇ ਸੋ ਸ਼ਨੀਵਾਰ ਰਾਤ ਨੂੰ ਜਦੋਂ ਕਾਰ ਦੇ ਵਿੱਚ ਮੈਂ ਕੁਈਨ ਸਟ੍ਰੀਟ ਤੇ ਘੁੰਮ ਰਿਹਾ ਮੈਨੂੰ ਪੂਰਾ ਪੰਜਾਬ ਦਾ ਨਜ਼ਾਰਾ ਆਇਆ ਸ਼ੀਸ਼ੇ ਥੱਲੇ ਕੀਤੇ ਹੋਏ ਗਾਣੇ ਲਾਏ ਹੋਏ ਪੂਰਾ ਰੌਲਾ ਰੱਪਾ ਪਾਇਆ ਪਰ ਇਹ ਹੈਗੀਆਂ ਨੇ ਪੋਜ਼ਿਟਿਵ ਸਾਈਡਸ ਰੌਲਾ ਇਹ ਹੈ ਵੀ ਜੇ ਤੁਹਾਡੇ ਕੰਸਲਟੈਂਟ ਨੇ ਤੁਹਾਨੂੰ ਗਲਤ ਕੋਰਸ 'ਚ ਭੇਜਤਾ ਇਹ ਮੁਲਕ ਇੰਨਾ ਕੁ ਡਿਪਰੈਸਿੰਗ ਵੀ ਹੋ ਸਕਦਾ ਇੰਨਾ ਰੋਣ ਦਾ
ਵਿੱਚ ਮੈਂ ਬਿਜ਼ਨਸ ਦੇ ਬੱਚੇ ਭੇਜ ਰਿਹਾ ਜਿਨ੍ਹਾਂ ਨੂੰ ਗਰੰਟਿਡ ਇੰਟਰਨਸ਼ਿਪ ਹੈ, ਉਸ ਤੋਂ ਬਾਅਦ ਵਿਟੀ ਕਲਚਰ 'ਚ ਭੇਜ ਰਿਹਾ ਜਿੱਥੇ ਵਾਈਨ ਬਣਾਉਣ ਦਾ ਪ੍ਰੋਗਰਾਮ ਹੈ। ਨੈਲਸਨ ਦੇ ਵਿੱਚ ਮੇਰਾ ਖਿਆਲ ਹਜ਼ਾਰਾਂ ਏਕੜ ਕਿਲੋਮੀਟਰ ਦੇ ਕਿਲੋਮੀਟਰ ਵਾਈਨ ਦੇ ਬਾਗ ਲੱਗੇ ਨੇ, ਚਾਹੇ ਉਹ ਜਰਮਨ ਨੇ ਚਾਹੇ ਫਰੈਂਚ ਨੇ, ਦੁਨੀਆ ਭਰ ਦੇ ਗੋਰੇ ਉੱਥੇ ਆ ਕੇ ਬੈਠੇ ਹੋਏ ਨੇ। ਪਰ ਰਮੀਰ ਜੀ ਗੱਲ ਇਹ ਹੈ, ਮੇਰਾ ਖਿਆਲ ਸਾਡੀ ਕਿਸੇ ਨੂੰ ਚੰਗੀ ਤਾਂ ਰਹੀ ਕਿ ਰੁਪਿੰਦਰ ਨਿਊਜ਼ੀਲੈਂਡ ਆਪ ਰਹਿ ਕੇ ਗਏ ਨੇ, 5 ਸਾਲ ਉਹ ਰੈਜੀਡੈਂਟ ਨੇ, ਸਾਨੂੰ ਇੱਥੇ ਆਉਣ ਵਾਲੀ ਔਂਕੜਾਂ ਜਾਂ ਇੱਥੇ ਬੱਚਿਆਂ ਦੇ ਬਣਨ ਵਾਲਾ ਫਿਊਚਰ ਜਾਂ ਡੁੱਬਣ ਵਾਲਾ ਫਿਊਚਰ ਦੀ ਜਾਣਕਾਰੀ ਸੀਗੀ। ਆਪਾਂ ਇਹ ਦੇਖ ਸਕੇ ਅੱਜ ਤੱਕ ਜਿਹੜੇ ਆਪਾਂ 3 ਸਾਲ ਪਹਿਲਾਂ ਗੱਲ ਕਰਦੇ ਸੀ, ਨਾ ਕੋਈ ਝੂਠਾ ਨਾ ਵਾਅਦਾ ਨਾ ਕੋਈ ਲਾਰੇ ਵਾਲੀ ਗੱਲ ਹੈ। ਮੇਰਾ ਖਿਆਲ ਸ਼ਾਇਦ ਤੁਸੀਂ ਅੱਜ ਇੱਕ ਮੇਰੇ ਮਨਪਸੰਦ ਐਂਕਰ ਹੋਏ, ਪੰਜਾਬ 'ਚ ਇੱਕ ਰਿਸਪੈਕਟਫੁਲ ਨਾਮ ਹੋ। ਮੇਰਾ ਖਿਆਲ ਤੁਸੀਂ ਇਸ ਗੱਲ ਨਾਲ ਕਿਤੇ ਨਾ ਕਿਤੇ ਐਗਰੀ ਕਰੋਗੇ ਵੀ ਸ਼ਾਇਦ ਸਾਨੂੰ ਇੱਕ ਵੀ ਦੁਖੀ ਪੰਜਾਬੀ ਸਟੂਡੈਂਟ ਸਾਡਾ ਭੇਜਿਆ ਹੋਇਆ ਨਹੀਂ ਮਿਲਿਆ। ਚਲੋ ਮਾਣ ਹੈ ਬਾਬੇ ਦਾ ਜਿਹਨੇ ਸਾਨੂੰ ਸਹੀ ਰਾਏ ਦਿੱਤੀ, ਪਰ ਮੈਂ ਬਾਕੀ ਕੰਸਲਟੈਂਟਸ ਨੂੰ ਇਹੀ ਕਹੂੰਗਾ ਯਾਰ, ਭੇਜਣੇ ਦਾ ਆਪਾਂ ਹੈ ਚੰਗੇ ਕੋਰਸਿਸ 'ਚ ਭੇਜ। ਬਿਲਕੁਲ ਨਵਨੀਤ ਜੀ, ਉਹਨਾਂ ਨੇ ਜਿਹੜੀ ਗੱਲ ਕੀਤੀ ਉਹਦੇ ਨਾਲ ਮੈਂ  100% ਸਹਿਮਤ ਹਾਂ। ਸਾਨੂੰ ਸਿਰਫ ਇੱਕ ਬੱਚਾ ਮਿਲਿਆ ਜਿਹਨੂੰ ਕਿਸੇ ਗਲਤ ਏਜੰਟਸ ਨੇ ਪੰਜਾਬ ਤੋਂ ਭੇਜਿਆ ਸੀਗਾ ਗਲਤ ਕਮਿਟਮੈਂਟ ਕਰਕੇ। ਅਦਰਵਾਈਜ਼ ਜ਼ਿਆਦਾ ਜਿਹੜੇ 100 ਦੇ ਕਰੀਬ ਵਿਦਿਆਰਥੀ ਮਿਲੇ ਨੇ, ਗੋ ਗਲੋਬਲ ਦੇ ਮਿਲੇ ਨੇ, 5-7 ਹੋਰ ਏਜੰਟਸ ਦੇ ਭੇਜੇ ਹੋਏ ਮਿਲੇ ਸੀ, ਉਹ ਵੀ ਸੈਟਿਸਫਾਈਡ ਸੀ, ਇੱਕ ਨਹੀਂ ਸੀ ਸੈਟਿਸਫਾਈਡ। ਬਟ ਜ਼ਿਆਦਾ ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈ ਬਾਏ ਫੋਨ ਬਾਏ ਲੋਕਾਂ ਦੇ ਜ਼ਰੀਏ ਬਾਏ ਸਟੂਡੈਂਟਸ ਦੇ ਕਿ ਏਜੰਟਸ ਗਲਤ ਤਰੀਕੇ ਨਾਲ ਭੇਜਦੇ ਨੇ, ਛੋਟੇ ਕਾਲਜ ਦੇ ਵਿੱਚ ਭੇਜਦੇ ਨੇ, ਗਲਤ ਕੋਰਸ ਦੇ ਵਿੱਚ ਭੇਜਦੇ ਨੇ, ਵਿਦਿਆਰਥੀ ਦੁਖੀ ਹੁੰਦਾ। ਸੋ ਸਾਰੇ ਏਜੰਟਸ ਭਰਾਵਾਂ ਨੂੰ, ਸਾਰੇ ਮਾਂ ਪਿਓ ਨੂੰ, ਸਾਰੇ ਵਿਦਿਆਰਥੀ ਨੂੰ ਰਿਕੁਐਸਟ ਹੈ, ਆਓ ਜ਼ਰੂਰ, ਬਹੁਤ ਖੂਬਸੂਰਤ ਮੁਲਕ ਹੈ, ਬਟ ਕੁਛ ਗੱਲਾਂ ਦਾ ਖਾਸ ਖਿਆਲ ਰੱਖਣਾ। ਜ਼ਿੰਦਗੀ ਨੂੰ ਸਵਰਗ ਬਣਾਓ, ਸਵਰਗ ਦੇਸ਼ ਹੈ, ਨਰਕ ਨਹੀਂ ਬਣਾਉਣੀ। ਨਵਨੀਤ ਜੀ, ਜਿਵੇਂ ਪ੍ਰੋਗਰਾਮ ਦਾ ਵੇਲਾ ਖਤਮ ਹੋ ਚੁੱਕਿਆ ਸੀ, ਮੈਂ ਸਿਰਫ ਇੱਕ ਚੀਜ਼ ਤੁਹਾਡੇ ਤੋਂ ਪੁੱਛਣੀ ਚਾਹੂੰਗਾ, ਜਿਹੜਾ ਵਿਦਿਆਰਥੀ ਨਿਊਜ਼ੀਲੈਂਡ ਆਉਣ ਦੀ ਚਾਹ ਰੱਖਦਾ ਇੰਡੀਆ ਤੋਂ ਤੁਰਦਾ, ਆਪਣੇ ਏਜੰਟਸ ਨੂੰ ਕਿਹੜੀਆਂ ਚੀਜ਼ਾਂ ਦੇ ਸਵਾਲ ਪੁੱਛੇ, ਕਿਸ ਤਰ੍ਹਾਂ ਦੇ ਸਵਾਲ ਪੁੱਛੇ? ਰਮੀਰ ਜੀ, ਤੁਸੀਂ ਮੈਨੂੰ ਕੌੜਾ ਸਵਾਲ ਪੁੱਛ ਲਿਆ, ਜਿਹਦੇ ਕਰਕੇ ਮੇਰੇ ਸਟੂਡੈਂਟ ਦਾ ਖੁਸ਼ ਹੋਣਾ, ਪਰ ਕਈ ਕੰਸਲਟੈਂਟ ਪਹਿਲਾਂ ਉਹਨਾਂ ਵੱਧ ਨਾਰਾਜ਼ ਹੋ ਜਾਂਦੇ ਆ। ਪਹਿਲਾਂ ਤੁਹਾਨੂੰ ਇਹ ਪੁੱਛ ਲਓ ਕਿ ਸਰ ਮੈਨੂੰ ਕਾਲਜ ਕਿਹੜੇ ਭੇਜ ਰਹੇ ਹੋ, ਉਹ ਕਾਲਜ ਦੀ ਰੇਟਿੰਗ ਕੀ ਹੈ, ਉਹ ਟਰਸਟਡ ਹੈ, ਉਹ ਕੌਨਫੀਡੈਂਟ ਹੈ, ਹਾਈਲੀ ਕੌਨਫੀਡੈਂਟ ਹੈ, ਹਾਈਲੀ ਕੌਨਫੀਡੈਂਟ ਹੈ, ਕੈਟੇਗਰੀ 1 ਹੈ, ਕੈਟੇਗਰੀ 2 ਹੈ, ਸਰ ਕੋਰਸ ਕਿਹੜਾ ਹੈ, ਸਰ ਕੋਰਸ ਦੀ ਰੈਕਗਨੀਸ਼ਨ ਕਿਹਦੀ ਹੈ, ANZQ ਦੇ ਕਿਹੜੇ ਲੈਵਲ 'ਤੇ ਆਉਂਦਾ, ਇਹਦੀਆਂ ਆਊਟਕਮਸ ਕੀ ਹੈ, ਸਰ ਇਹ ਕਾਲਜ ਦਾ ਇੰਪਲੋਇਮੈਂਟ ਰੇਟ ਕੀ ਹੈ, ਸਰ ਤੁਸੀਂ ਮੈਨੂੰ ਕੁੱਕਰੀ 'ਚ ਭੇਜਤਾ, ਕਿਚਨ ਸਾਈਜ਼ ਕਿੰਨਾ, ਕਿੰਨੀਆਂ ਕਿਚਨਸ ਹੈ, ਜਿਹਦੇ ਕੋਲ ਬੇਕਿੰਗ ਹੈ ਸਰ ਬੇਕਿੰਗ ਦਾ ਇਕੁਇਪਮੈਂਟ ਕਿੰਨਾ, ਮੇਰੀ ਕਲਾਸਿਸ ਵੀਕ 'ਤੇ ਕਿੰਨੇ ਦਿਨ ਹੋਣਗੀਆਂ, ਸਰ ਮੈਨੂੰ ਜਾ ਕੇ ਕਿਹੜੇ ਕਿਹੜੇ ਪੈਸੇ ਦੇਣੇ ਪੈਣੇ, ਮੈਂ ਕਿਹੜੇ ਸ਼ਹਿਰ 'ਚ ਜਾ ਰਿਹਾ, ਇਹ ਸ਼ਹਿਰ 'ਚ ਕਿਉਂ ਨਹੀਂ ਜਾ ਰਿਹਾ, ਫਲਾਣੇ ਸ਼ਹਿਰ 'ਚ ਕਿਉਂ ਜਾ ਰਿਹਾ, ਜੇ ਕੁਈਨਸ ਟਾਊਨ 'ਚ ਮੇਰਾ ਕਾਲਜ ਹੈ ਤਾਂ ਕੁਈਨਸ ਟਾਊਨ 'ਚ ਕਿਉਂ ਹੈ, ਜੇ ਮੇਰਾ ਇਹ ਕਾਲਜ ਹੈ ਤੁਸੀਂ ਕੈਂਪਸ ਉਹਨੂੰ ਬਿਜ਼ਨਸ ਦਾ ਵੀ ਪ੍ਰੋਗਰਾਮ ਦੇ ਰਹੇ ਹੋ, ਬਿਜ਼ਨਸ ਦੀ ਐਕਰੀਡੇਸ਼ਨ ਕਿਹਦੇ ਨਾਲ ਹੈ, ਕੱਲ੍ਹ ਨੂੰ ਮੈਂ ਕੋਈ ਯੂਨੀਵਰਸਿਟੀ ਦਾ ਪਾਥ ਵਿੱਚ ਆਉਂਦਾ ਕੀ ਮੈਂ ਜੀਵਨ 'ਚ ਹਾਸਲ ਕਰ ਸਕਦਾ ਕਿ ਨਹੀਂ ਕਰ ਸਕਦਾ, ਇਹ ਸਾਰੀਆਂ ਚੀਜ਼ਾਂ ਪਤਾ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ। ਹੁਣ FTS 'ਚੋਂ ਨਿਕਲੋ, 5:30 ਤੋਂ ਨਿਕਲੋ, ਵੀਜ਼ੇ ਤੋਂ ਬਾਹਰ ਨਿਕਲੋ, ਇਹ ਸਵਾਲ ਜ਼ਰੂਰ ਪੁੱਛੋ ਜਿਹੜੇ ਨਵਨੀਤ ਜੀ ਨੇ ਕਹੇ ਨੇ, ਸ਼ੋਅ ਮਿਸ ਹੋ ਗਿਆ ਜਾਂ ਇਹੀ ਸਵਾਲ ਜਿਹੜੇ ਲਿਖਣੇ ਨੇ, ਨੋਟ ਕਰਨੇ, ਰਾਈਟ ਡਾਊਨ ਕਰਨੇ ਨੇ, ਕੱਲ੍ਹ ਨੂੰ ਪਲੀਜ਼ 5:45 ਤੱਕ ਦੇਸ਼ ਪ੍ਰਦੇਸ਼ ਲਾਈਵ ਦੇ ਵਿੱਚ ਇੱਕ ਵਾਰੀ ਫਿਰ ਸਾਡੇ ਨਾਲ ਤੁਸੀਂ ਜੁੜਨਾ। ਇੱਕ ਸਵਾਲ ਹੋਰ ਜਿਹੜਾ ਚੱਲਦੇ ਚੱਲਦੇ ਜ਼ਰੂਰ ਪੁੱਛਣਾ ਚਾਹੂੰਗਾ, ਇਹ ਵੀ ਤਾਂ ਪੁੱਛਣਾ ਬਣਦਾ ਆਪਣੇ ਏਜੰਟਸ ਨੂੰ ਕਿ ਉਹਨਾਂ ਦਾ ਜਿਸ ਕਾਲਜ ਦੇ ਵਿੱਚ ਭੇਜ ਰਿਹਾ ਪੰਜਾਬੀ, ਇੰਗਲਿਸ਼, ਯੂਰੋਪੀਅਨ, ਨਿਊਜ਼ੀਲੈਂਡ ਦਾ ਕੌਣ ਬੰਦਾ ਜਿਹੜਾ ਉਹਨੂੰ ਡਾਇਰੈਕਟਲੀ ਜਾਣਦਾ, ਉਹਦਾ ਨੰਬਰ ਦੇਵੇ, ਗੱਲ ਕਰੇ, ਸਪੋਰਟ ਕਰੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਕੱਲ੍ਹ ਵੀ ਮੁੰਡੇ ਰਾਤੀ ਅਮਰਜੀਤ ਨਾਲ ਸਟਰੀਟ 'ਤੇ ਘੁੰਮ ਰਿਹਾ ਸੀ, ਕਹਿੰਦਾ ਭਾਅ ਜੀ ਫੇਸਬੁੱਕ 'ਤੇ ਸਾਨੂੰ ਬੱਚੇ ਪੁੱਛਦੇ ਆ, ਮੇਰੇ ਵੱਲੋਂ ਤਾਂ ਸਿੱਧਾ ਨਤੀਜਾ ਗੋ ਗਲੋਬਲ ਦਾ ਪੇਜ ਹੈਗਾ admission@gmail.com, ਫੇਸਬੁੱਕ 'ਤੇ ਜਾਓ, ਉੱਥੇ ਸੈਂਕੜਾ ਬੱਚੇ ਨੇ ਕਿਸੇ ਨੂੰ ਪੁੱਛੇ ਵੀ ਤੈਨੂੰ ਭਾਅ ਜੀ ਨੇ ਕਿਹੜੇ ਕਾਲਜ ਭੇਜਿਆ ਸੀ, ਕਿਹੜੇ ਕੋਰਸ ਭੇਜਿਆ ਸੀ, ਜ਼ਿੰਦਗੀ ਕਿਵੇਂ ਚੱਲ ਰਹੀ ਹੈ। ਸੋ ਮੇਰਾ ਖਿਆਲ ਸਿੱਧੇ ਪੱਧਰੇ ਸਵਾਲ ਕਰਕੇ ਆਪਣੀ ਜ਼ਿੰਦਗੀ ਨੂੰ ਸਿਖਾਲੀ ਰੱਖੋ, ਔਰ ਜਿਹੜਾ ਰਮੀਰ ਜੀ ਨੇ ਪੁਆਇੰਟ ਕਿਹਾ ਕੰਸਲਟੈਂਟ ਨੂੰ ਜ਼ਰੂਰ ਪੁੱਛ ਲਓ ਕਿ ਭਰਾ ਮੇਰਾ ਕਾਲਜ ਡਾਇਰੈਕਟ ਹੈ ਵੀ ਹੈ ਤੇਰੇ ਕੋਲ, ਅਤੇ ਕੌਣ ਜਿਹਦੇ ਨਾਲ ਤੋਂ ਕੰਮ ਕਰ। ਥੈਂਕ ਯੂ ਨਵਨੀਤ ਜੀ, ਇੱਕ ਮੈਂ ਤੁਹਾਡਾ ਵੀ ਧੰਨਵਾਦ ਇਹ ਕਰਨਾ ਚਾਹੂੰਗਾ, ਇਸ ਕਰਕੇ ਨਹੀਂ ਕਿ ਤੁਸੀਂ ਸ਼ੋਅ ਦੇ ਵਿੱਚ ਆਏ ਹੋ, ਮੈਂ ਇਸ ਕਰਕੇ ਧੰਨਵਾਦ ਕਰ ਰਿਹਾ ਕਿ ਮੈਂ ਪੰਜਾਬ ਦੇ ਏਜੰਟਸ ਤੋਂ ਜਿੱਥੇ ਫੀਸਾਂ ਦੇ ਘੱਟ ਫੀਸ ਲੈ ਕੇ ਬੱਚੇ ਨੂੰ ਭੇਜਣ ਦੀ ਤਹੀਆ ਕੀਤਾ ਗਿਆ, ਬਿਲਕੁਲ ਬੰਦ ਵੀ ਕਰ ਦਿੱਤੀਆਂ ਕਈਆਂ ਏਜੰਟਸ ਨੇ, ਬਟ ਸਭ ਤੋਂ ਜਿਹੜੀ ਤੁਹਾਡੀ ਖੂਬਸੂਰਤੀ ਮੈਨੂੰ ਲੱਗੀ ਕਿ ਤੁਸੀਂ ਆਪਣੇ ਪਿਛਲੇ ਜਿਹੜੇ 200-250 ਵਿਦਿਆਰਥੀ ਤੁਹਾਡਾ ਪਹੁੰਚਿਆ ਉਹਨਾਂ ਦੀ ਖਬਰਸਾਰ ਲਈ, ਉਹਨਾਂ ਨੂੰ ਤੁਸੀਂ ਇੱਥੇ ਆ ਕੇ ਮਿਲੇ। ਸੋ ਇਹ ਮੈਂ ਸਾਰੇ ਏਜੰਟਸ ਭਰਾਵਾਂ ਨੂੰ ਕਹੂੰਗਾ ਜਾਂ ਬੱਚਿਆਂ ਨੂੰ ਵੀ ਕਹੂੰਗਾ ਕਿ ਆਪਣੇ ਏਜੰਟਸ ਨੂੰ ਇਹ ਰਿਕੁਐਸਟ ਜ਼ਰੂਰ ਕਰਿਆ ਕਰੋ। ਅੱਧਾ ਮਿੰਟ ਮੈਨੂੰ ਚੈਨਲ 'ਤੇ ਹੋਰ ਦੇ ਦਿਓ, ਮੈਂ ਸਾਰੇ ਸਟੂਡੈਂਟਸ ਦਾ ਆਪਣੇ ਜਿਹਨਾਂ ਨੇ ਮੈਨੂੰ ਇੰਨਾ ਵਾਰਮ ਵੈਲਕਮ ਦਿੱਤਾ ਨਿਊਜ਼ੀਲੈਂਡ 'ਚ, ਤਹਿ ਦਿਲੋਂ ਉਭਾਰੀਆਂ, ਮੁੰਡਿਆਂ ਨੇ ਕੰਮ ਤੋਂ ਛੁੱਟੀਆਂ ਕਰ ਕਰਕੇ ਆਪਣਾ ਟਾਈਮ ਦਿੱਤਾ, ਮੈਂ ਤੁਹਾਡਾ ਬਹੁਤ ਦਿਲੋਂ ਉਧਾਰੀ, ਕਈ ਨਹੀਂ ਮਿਲ ਪਾਏ, ਅਫਸੋਸ, ਅਗਲੀ ਵਿਜ਼ਿਟ ਉਹਨਾਂ ਨੂੰ ਫੇਰ ਮਿਲਣਾ। ਜੀ ਤੁਹਾਡੇ ਦਾ ਸਟੂਡੈਂਟ ਸੀ, ਮੈਂ ਵਿਸ਼ੇਸ਼ ਤੌਰ 'ਤੇ ਆਪਣੇ ਉਹਨੇ ਭੈਣ ਭਰਾਵਾਂ ਦਾ, ਦੋਸਤਾਂ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਦੀਆਂ, ਜਿਨ੍ਹਾਂ ਨੇ ਸਾਨੂੰ ਨਿਊਜ਼ੀਲੈਂਡ ਦੇ ਵਿੱਚ ਬਹੁਤ ਨਿੱਘਾ ਸਵਾਗਤ ਕੀਤਾ, ਘੁਮਾਇਆ, ਫਿਰਾਇਆ ਅਤੇ ਹੱਥੀਂ ਬਣਾ ਕੇ ਖਾਣਾ ਖਿਲਾਇਆ। ਸੋ ਤੁਹਾਡਾ ਸਾਰਿਆਂ ਦਾ ਪਿਆਰ,
जिंदगी दे विच हमेशा इसे तरह बने रहे। अपने दोस्त रणबीर नूं ते नाल मेरे नवनीत जी ने अज दा शो इत्थे ही खत्म करांगे। प्रेस वादे दे नाल कि न्यूजीलैंड की अगली फेरी तुहाडे नाल साडे जिहड़े पंजाबी दर्शक पंजाब दे विच इस वक्त टीवी देख रहे हैं, इत्थे तां बहुत वड्डी गर्मी हो चुकी है, सो उन्हां नूं वी कहांगे कि इक निघा जिहड़ा प्यार हैगा अपने भरावां नाल भैणां नाल न्यूजीलैंड दे विच बनाई रखो, गिफ्टां दी उम्मीद ना रखो, उन्हां नूं पढ़ाई वल यह प्रेरित करो कि पढ़ो तो पक्के होने तो बाद ही साढ़े लिए कुछ लेके आना। जी थैंक यू, बड़ी मेहरबानी, शुक्रिया, धन्यवाद, गुड बाय।